ਹੋ ਗਈ ਪੜ੍ਹਾਈ ਪੂਰੀ? ਕਰੀ ਜਾਣੀ ਆ ਦੀਦੀ, ਤੁਸੀਂ ਕਰੇ ਆਪਣੇ ਕੰਮ? ਹਾਂ ਕੰਮ ਤਾਂ ਹੋ ਗਏ। ਮੈਂ ਤੈਨੂੰ ਐ ਪੁੱਛਦੀ ਸੀ ਵੀ ਤੂੰ ਇਹ ਗੱਲ ਦੱਸ ਵੀ ਆਪਾਂ ਸਬਜ਼ੀ ਕੀ ਬਣਾਈਏ। ਲੈ ਦੀਦੀ ਇਹ ਚ ਮੈਨੂੰ ਕਾਹਤੋਂ ਪੁੱਛਦੇ ਹੋ, ਜੋ ਤੁਹਾਡਾ ਦਿਲ ਕਰਦਾ ਬਣਾ ਲਓ ਤੁਸੀਂ। ਮੈਂ ਤੈਨੂੰ ਤਾਂ ਪੁੱਛਦੀ ਆ, ਤੈਨੂੰ ਪਤਾ ਵੀ ਦੋਨਾਂ ਭਰਾਵਾਂ ਦੀ ਤਾਂ ਰਹਿ ਨੀ ਮਿਲਦੀ ਸਬਜ਼ੀ ਕਰਕੇ। ਇੱਕ ਕਹਿੰਦਾ ਵੀ ਮੈਨੂੰ ਤਰੀ ਵਾਲੀ ਸਬਜ਼ੀ ਪਸੰਦ ਆ, ਦੂਜਾ ਕਹਿੰਦਾ ਸੁੱਕੀ ਸਬਜ਼ੀ ਪਸੰਦ ਆ। ਦੱਸ ਕਰੀਏ ਤਾਂ ਕੀ ਨਾ ਕਰੀਏ? ਇਹ ਤਾਂ ਹੈ ਦੀਦੀ, ਸਹੀ ਕਿਹਾ ਤੁਸੀਂ ਨੇ। ਵੈਸੇ ਸਹੀ ਦੱਸਾਂ ਨਾ, ਸਭ ਤੋਂ ਔਖਾ ਹੀ ਕੰਮ ਇਹ ਆ ਕਿ ਸਬਜ਼ੀ ਕਿਹੜੀ ਬਣਾਈਏ। ਮੈਂ ਤੈਨੂੰ ਉਹੀ ਕਹੀ ਜਾਨੀ ਆ, ਬੰਦਾ ਸਵੇਰ ਦਾ ਉੱਠ ਕੇ ਨਾ, ਮੈਂ ਕਹਿੰਦੀ ਸਾਰੇ ਕੰਮ ਇੱਕ ਇੱਕ ਵਾਰੀ ਮੁੱਕ ਜਾਂਦੇ ਨੇ। ਆ ਸਬਜ਼ੀ ਵਾਲਾ ਕੰਮ ਆ ਨਾ, ਇਹ ਤਾਂ ਐ ਸੋਚਣਾ ਪੈਂਦਾ ਵੀ ਬਣਾਈਏ ਤਾਂ ਕੀ ਬਣਾਈਏ। ਦਿਲ ਘਰ ਚ ਇੰਨੀਆਂ ਸਬਜ਼ੀਆਂ ਹੁੰਦੇ ਹੋਏ ਵੀ ਐ ਦਿਮਾਗ ਖਰਾਬ ਰਹੂਗਾ, ਜੇ ਇਹ ਬਣਾ ਲਈ ਉਹ ਰੁੱਸਜੂ, ਜੇ ਉਹ ਬਣਾ ਲਈ ਉਹ ਰੁੱਸਜੂ। ਤੁਸੀਂ ਇਹਨਾਂ ਸਭ ਨੂੰ ਛੱਡੋ, ਮੈਂ ਕਰਦੀ ਆ। ਫ੍ਰਿਜ ਚ ਨਾ ਭਿੰਡੀ ਪਈ ਆ, ਉਹੀ ਕੱਟ ਕੇ ਬਣਾ ਦਿੰਨੀ ਆ, ਆਪੀ ਨੱਕ ਮੂੰਹ ਵੱਟ ਕੇ ਖਾ ਲੈਣਗੇ। ਨਹੀਂ ਨਹੀਂ ਮੇਰੀ ਗੱਲ ਸੁਣ ਲਾ, ਜੇ ਭਿੰਡੀ ਬਣਾਉਣੀ ਆ ਤਾਂ ਮੈਂ ਆਪੇ ਬਣਾ ਲਾਂਗੀ, ਤੂੰ ਬਸ ਆਪਣੀ ਪੜ੍ਹਾਈ ਕਰ ਲੈ। ਦੀਦੀ ਤੁਸੀਂ ਸਵੇਰ ਦੇ ਲੱਗੇ ਪਏ ਹੋ ਕੰਮ ਕਾਰ ਕਰਨ ਤੇ, ਤੁਸੀਂ ਥੱਕ ਕੇ ਆਉਂਗੇ, ਕੁਛ ਨੀ ਹੁੰਦਾ। ਹੁਣ ਬਿੰਦ ਘੜੀ ਤੁਸੀਂ ਆਰਾਮ ਕਰ ਲਓ, ਮੈਂ ਆਪੇ ਕਰ ਦਿੰਨੀ। ਪਾਗਲੇ ਮੈਂ ਹੈਗੀ ਆ ਨਾ ਘਰੇ ਕੰਮ ਕਰਨ ਵਾਲੀ, ਤੂੰ ਮੇਰੀ ਛੋਟੀ ਭੈਣ ਆ, ਤੈਨੂੰ ਪਤਾ ਮੈਂ ਇੱਥੇ ਤੈਨੂੰ ਕਿਉਂ ਵਿਆਹ ਕੇ ਲਿਆਈ ਸੀ, ਤਾਂ ਕਿ ਤੇਰੇ ਸੁਪਨੇ ਪੂਰੇ ਹੋ ਸਕਣ। ਜੇ ਤੂੰ ਕੁਛ ਬਣ ਕੇ ਸਰਕਾਰੀ ਨੌਕਰੀ ਤੇ ਲੱਗ ਜਾਏਗੀ ਨਾ, ਤੇ ਤੈਨੂੰ ਐ ਪਤਾ ਸ਼ਰੀਕ ਚ ਲੋਕ ਕੀ ਕਹਿਣਗੇ, ਨੌਕਰੀ ਵਾਲੀ ਦੀ ਵੱਡੀ ਭੈਣ ਆ ਇਹ। ਸਮਝ ਆਈ? ਮੈਨੂੰ ਤਾਂ ਬਹੁਤ ਖੁਸ਼ੀ ਹੋਏਗੀ। ਮੈਂ ਤੈਨੂੰ ਤਾਂ ਹੀ ਕਹਿੰਦੀ ਹੁੰਦੀ ਆ, ਮਨ ਲਾ ਕੇ ਪੜ੍ਹਾਈ ਕਰ ਲਾ, ਥੋੜੇ ਦਿਨ ਰਹਿ ਗਏ ਤੇਰੇ ਪੇਪਰਾਂ ਨੂੰ। ਦੀਦੀ ਸੱਚ ਕਹਾਂ ਨਾ, ਮੈਂ ਤੁਹਾਡਾ ਦੇ ਨਹੀਂ ਦੇ ਸਕਦੀ। ਜੇ ਤੁਸੀਂ ਨਾ ਹੁੰਦੇ ਜਾਂ ਮੈਂ ਕਿਸੇ ਹੋਰ ਘਰ ਵਿਆਹ ਜਾਂਦੀ, ਤਾਂ ਮੇਰਾ ਪੜ੍ਹ ਲਿਖ ਕੇ ਨੌਕਰੀ ਲੱਗਣ ਦਾ ਸੁਪਨਾ ਸ਼ਾਇਦ ਸੁਪਨਾ ਹੀ ਰਹਿ ਜਾਂਦਾ। ਪਾਗਲੇ ਮੈਂ ਤੇਰੀ ਵੱਡੀ ਭੈਣ ਆ, ਕੋਈ ਬਗਾਨੀ ਥੋੜਾ ਆ, ਨਾਲੇ ਤੇਰੇ ਸੁਪਨੇ ਪੂਰੇ ਹੋ ਸਕਣ, ਇਸ ਕਰਕੇ ਮੈਂ ਤੈਨੂੰ ਆਪਣੇ ਘਰ ਚ ਵਿਆਹ ਕੇ ਲੈ ਕੇ ਆਈ ਸੀ। ਉਹ ਤਾਂ ਹੈ ਦੀਦੀ, ਏਦਾਂ ਕਰੋ ਤੁਸੀਂ ਬੈਠੋ, ਮੈਂ ਸਬਜ਼ੀ ਬਣਾ ਕੇ ਆਉਂਦੀ। ਲੈ ਦੱਸ, ਮੈਂ ਤੈਨੂੰ ਕਹੀ ਜਾਨੀ ਮੈਂ ਕਰ ਲਾਂਗੀ ਕੰਮ। ਕੋਈ ਗੱਲ ਨੀ ਦੀਦੀ, ਤੁਸੀਂ ਬੈਠੋ। ਇਹਦੀ ਵੀ ਨੀ ਸਮਝ ਆਉਂਦੀ, ਦੇਖ ਲਾ ਮੈਂ ਇਹਨੂੰ ਸਵੇਰ ਦੀ ਕਹੀ ਜਾਨੀ ਵੀ ਤੂੰ ਪੜ੍ਹ ਲਾ, ਤੇ ਇਹ ਕੁੜੀ ਇਹਨੂੰ ਤਾਂ ਮੌਕਾ ਮਿਲਣਾ ਚਾਹੀਦਾ, ਭੱਜ ਕੇ ਕੰਮ ਕਰਨ ਨੂੰ ਲੱਗ ਜਾਂਦੀ ਹੈ। ਰਾਤ ਦਿਨ ਦੱਸ ਤੂੰ ਕਿਤਾਬਾਂ ਵਿੱਚ ਵੜੀ ਰਹਿੰਦੀ ਹੈ, ਇੰਨੀ ਮਿਹਨਤ ਕਰ ਰਹੀ ਹੈ, ਚਾਰ ਦਿਨ ਹੋਰ ਪੜ੍ਹ ਲਾ, ਪੇਪਰ ਸਿਰ ਤੇ ਆਏ ਹੋਏ ਨੇ, ਸਮਝਦੀ ਨੀ ਗੱਲ। ਭਾਬੀ ਅਨਮੋਲ ਤੂੰ ਅੱਜ ਘਰੇ ਇਸ ਵੇਲੇ? ਉਹ ਮੈਂ ਤਾਂ ਰੋਟੀ ਲੈਣ ਆਇਆ ਸੀ, ਉਹ ਮੁੰਡਾ ਅੱਜ ਆਇਆ ਨੀ ਦੁਕਾਨ ਤੇ, ਤੇ ਬਾਈ ਕਹਿੰਦਾ ਤੂੰ ਘਰੇ ਜਾ ਕੇ ਰੋਟੀ ਫੜ ਲੈ ਬਣੀ ਪਈ ਹੈ। ਚੱਲ ਕੋਈ ਗੱਲ ਨੀ, ਮੇਰੀ ਗੱਲ ਸੁਣ, ਕੱਲਾ ਤੜਕਾ ਲਾਉਣਾ ਸਬਜ਼ੀ ਨੂੰ, ਰੋਟੀਆਂ ਤਾਂ ਮਿੰਟ ਚ ਬਣਾ ਦਾਂਗੀ। ਪਰ ਤੂੰ ਐ ਦੱਸ ਵੀ ਰੋਟੀ ਖਾ ਕੇ ਜਾਏਂਗਾ ਲੈ ਕੇ ਜਾਏਂਗਾ ਨਾਲ? ਉਹ ਨਾ ਨਾ ਭਾਬੀ, ਰੋਟੀ ਖਾਣ ਦਾ ਟਾਈਮ ਕਿੱਥੇ, ਮੈਂ ਤਾਂ ਦੁਕਾਨ ਤੇ ਜਾਣਾ, ਤੂੰ ਐ ਕਰ ਨਾਲ ਹੀ ਬੰਨ ਦੇ, ਮੈਂ ਉੱਥੇ ਜਾ ਕੇ ਖਾ ਲੂੰਗਾ। ਚੱਲ ਆ ਜਾ ਫਿਰ ਬੈਠ, ਮੈਂ ਬਣਾਉਣ ਲਈ ਜਾ। ਟਾਈਮ ਨਾ ਲਾਈ, ਮੁੜ ਕੇ ਬਾਈ ਦਾ ਤੈਨੂੰ ਪਤਾ ਮੈਨੂੰ ਗਾਲਾਂ ਦੇਣ ਲੱਗ ਜੂ, ਆਪੂ ਘਰੇ ਜਾ ਕੇ ਬਹਿ ਗਿਆ ਰੋਟੀ ਲੈਣ ਗਿਆ। ਦੇ ਕੋਈ ਨੀ, ਆ ਵੀ ਪ੍ਰਵੀਨ ਬਣਾਈ ਜਾਂਦੀ ਹੈ ਰਸੋਈ ਚ, ਮੈਂ ਉਹਦੇ ਨਾਲ ਫਟਾਫਟ ਬਣਵਾ ਦਿੰਦੀ ਆ, ਤੂੰ ਬੈਠ ਅੰਦਰ। ਚੱਲ ਬਣਾ ਦੇ ਭਾਬੀ ਫਟਾਫਟ, ਮਿੰਟ ਮਾਰੋ। ਐ ਕਰਦੀ ਆ ਫਟਾਫਟ, ਪਿਆਜ਼ ਕੱਟ ਕੇ ਨਾ ਭਿੰਡੀਆਂ ਕੱਟ ਦਿੰਦੀ ਆ, ਹਲੇ ਇਹਨੂੰ ਸੁੱਕ ਜਾਣਗੀਆਂ। ਪ੍ਰਵੀਨ ਹਾਂਜੀ, ਸਾਰੇ ਪਿਆਜ਼ ਨਾ ਕੱਟ, ਆ ਦੋ ਪਿਆਜ਼ ਕੱਟ ਤੇ ਆਲੂ ਪਏ ਨੇ, ਆਲੂ ਕੱਟ ਲਾ। ਪਤਾ ਕੀ ਆ, ਮੇਰੀ ਗੱਲ ਸੁਣ ਲਾ, ਉਹ ਘਰੇ ਆਇਆ ਹੋਇਆ ਮੁੰਡਾ ਨੂੰ ਰੋਟੀ ਲੈ ਕੇ ਦੇ ਕੇ ਭੇਜਣ ਆਇਆ ਮੁੜ ਕੇ। ਕਿਹੜਾ ਮੁੰਡਾ ਘਰੇ ਆਇਆ? ਨੀ ਤੇਰਾ ਘਰ ਵਾਲਾ, ਇਹ ਕਦੋਂ ਆ ਗਏ, ਮੈਨੂੰ ਪਤਾ ਵੀ ਨੀ ਲੱਗਿਆ। ਤੂੰ ਅੰਦਰ ਰਸੋਈ ਚ ਕੰਮ ਕਰੀ ਜਾਂਦੀ ਸੀ, ਅੰਦਰ ਬੈਠਾ ਆ, ਪਤਾ ਕੀ ਅੱਜ ਉਹ ਮੁੰਡਾ ਨੀ ਆਇਆ, ਠੀਕ ਹੈ ਰੋਟੀ ਲੈਣ ਵਾਲਾ, ਤੇ ਮੈਂ ਇਹ ਕਹਿੰਦੀ ਇਹਨਾਂ ਨੂੰ ਟਾਈਮ ਲੱਗ ਜੂਗਾ।
ਆਪਾਂ ਆਲੂ ਜੀਰੇ ਵਾਲੇ ਬਣਾ ਦਿੰਦੇ ਹਾਂ ਇਹਨਾਂ ਨੂੰ। ਚਲੋ ਠੀਕ ਆ, ਮੈਂ ਕਰਦੀ ਹਾਂ ਫਟਾਫਟ ਸਬਜ਼ੀ ਨੂੰ ਤੜਕਾ ਲਾ ਦਿੰਦੀ ਹਾਂ, ਤੁਸੀਂ ਦੋ ਫੁਲਕੇ ਲਾ। ਮੈਂ ਫੁਲਕੇ ਲਾਉਣੇ ਤੇ ਸਬਜ਼ੀ ਬਣਾ ਫਟਾਫਟ, ਠੀਕ ਆ ਭਾਂਡੇ ਦੋ ਧੋ ਲਾ ਜਲਦੀ ਕਰ। ਹੋਰ ਲੇਟ ਹੋਈ ਜਾਂਦੇ ਨੇ ਉਹਨਾਂ ਨੇ ਫਿਰ ਰੋਟੀ ਖਾਣੀ ਆ ਕੇ। ਇਹ ਵੀ ਨਾ ਕੁਛ ਨਹੀਂ ਦੱਸਦੇ ਹੈਗੇ। ਅਨਮੋਲ ਆ ਗਿਆ ਭਾਬੀ, ਆ ਗਿਆ, ਆ ਜਾ ਫਟਾਫਟ, ਫਿਰ ਲੇਟ ਹੋਏਗਾ ਫਿਰ ਤੂੰ ਮੈਨੂੰ ਕਹੇਗਾ। ਭਾਬੀ ਤੂੰ ਤਾਂ ਮਿੰਟ ਮਾਰਿਆ ਰੋਟੀ ਸਬਜ਼ੀ ਬਣਾਉਣ ਨੂੰ, ਆ ਪ੍ਰਵੀਨ ਦੇਖ ਲਾ ਸਾਰਾ ਦਿਨ ਕਿਤਾਬਾਂ 'ਚ ਹੀ ਬੜੀ ਰਹਿੰਦੀ ਹੈ, ਪਤਾ ਨਹੀਂ ਪੜ ਕੇ ਕਿਹਨੇ ਡੀਸੀ ਲੱਗਣਾ। ਵੇ ਚੁੱਪ ਕਰ ਜਾ, ਐਂ ਨਾ ਬੋਲੀ ਜਾਇਆ ਕਰ ਮੇਰੀ ਭੈਣ ਨੂੰ, ਜਿੱਦੇ ਡੀਸੀ ਬਣ ਗਈ ਨਾ ਉੱਥੇ ਸਭ ਤੋਂ ਪਹਿਲਾਂ ਤੈਨੂੰ ਹੀ ਦੱਸੂ। ਉਹ ਭਾਬੀ ਇਹਦਾ ਤਾਂ ਪਤਾ ਨਹੀਂ ਕਦੋਂ ਡੀਸੀ ਲੱਗੂ, ਉਹ ਜਿਹੜਾ ਅੱਗੇ ਡੀਸੀ ਬੈਠਣਾ ਜੇ ਮੈਂ ਲੇਟ ਹੋ ਗਿਆ ਉਹਨੇ ਜ਼ਰੂਰ ਪੁੱਛਣਾ ਮੈਨੂੰ ਜਾ ਕੇ। ਤੈਨੂੰ ਤਾਂ ਹੀ ਕਹਿੰਦੀ ਆ, ਨਾਲੇ ਤੂੰ ਵੀ ਰੋਟੀ ਖਾ ਲਈ ਜਾਂ ਬਣ ਜਾ। ਚੱਲ ਚੱਲ ਰੱਖਿਓ ਘਰੇ। ਹਾਂ ਚੱਲ ਪ੍ਰਵੀਨ ਤੂੰ ਬੈਠ ਅੰਦਰ, ਮੈਂ ਰੋਟੀ ਪਾ ਕੇ ਲਿਆਂਦੀ, ਆਪਾਂ ਦੋਨੋਂ ਬਹਿ ਕੇ ਖਾਂਦੇ ਆ। ਆਪਾਂ ਦੋਨੋਂ ਹੀ ਪਾਉਂਦੇ ਆ ਰੋਟੀ, ਤੂੰ ਜਾ ਅੰਦਰ ਮੰਨਿਆ ਕਰ ਗੱਲ ਨੂੰ, ਹੁਣ ਮੈਂ ਤੂੰ ਸਵੇਰ ਦੀ ਪੜੀ ਜਾਂਦੀ ਥੱਕ ਜਾਂਦੀ ਆ। ਤੇਰੇ ਵੀਰੇ ਦਾ ਤਾਂ ਨੀ ਦੇਖੀ ਪਹਿਲਾਂ ਕੀ ਹੈ ਤੁਹਾਡਾ ਵੀ ਨਾ ਜਮਾ ਹੀ ਸਰਿਆ ਪਿਆ, ਲਓ ਫੜੋ ਆਪਣਾ। ਦੀਦੀ ਇਹ ਤਾਂ ਮੇਰੇ ਜੁਆਇਨਿੰਗ ਲੈਟਰ ਆ। ਜੁਆਇਨਿੰਗ ਲੈਟਰ ਉਹ ਕੀ ਹੁੰਦਾ? ਦੀਦੀ ਮੇਰੀ ਨੌਕਰੀ ਲੱਗ ਗਈ। ਲੈ ਸੱਚੀ ਦੱਸ, ਹਾਏ ਨੀ ਵਧਾਈਆਂ ਮੇਰੀ ਭੈਣ ਨੂੰ, ਕਿਤੇ ਪ੍ਰਮਾਤਮਾ ਨੇ ਸੁਣ ਲਈ ਨੀ, ਰਾਤ ਦਿਨ ਦੀ ਮਿਹਨਤ ਹੈ ਅੱਜ ਤੇਰੇ ਕੰਮ ਆ ਗਈ ਪੁੱਤ, ਤੇ ਚੰਗਾ ਕੀਤਾ। ਫਿਰ ਐਂ ਤਾਂ ਦੱਸਦੇ ਤੇ ਨੌਕਰੀ ਲੱਗੀ ਕਿੱਥੇ ਆ? ਦੇਖੀ ਦੀਦੀ ਭਵਾਨੀਗੜ ਹੈ। ਹਾਂ ਭਵਾਨੀਗੜ ਤਾਂ ਠੀਕ ਆ, ਪਰ ਫਿਰ ਤੈਨੂੰ ਬਾਲਾ ਦੂਰ ਨੀ ਹੈਗਾ? ਪਰ ਵੀ ਤੂੰ ਕਿਵੇਂ ਆਇਆ ਜਾਇਆ ਕਰੇਂਗੀ? ਉਹਦਾ ਵੀ ਫਿਰ ਕੁਛ ਨਾ ਕੁਛ ਤਾਂ ਸੋਚਾਂਗੇ। ਚਲੋ ਐਂ ਕਰਦੀ ਆ, ਉਹਨਾਂ ਨੂੰ ਆ ਜਾਂਦੇ, ਮੈਂ ਉਹਨਾਂ ਨਾਲ ਸਲਾਹ ਕਰ ਲੂੰਗੀ। ਹਾਂ ਤੂੰ ਉਹਨਾਂ ਨਾਲ ਸਲਾਹ ਕਰ ਲਈ ਹੈ ਨਾ, ਤੂੰ ਕਿਹੜਾ ਉਹਨਾਂ ਨੂੰ ਕਹਿ ਤਾਂ ਸਕਦੀ ਆ ਭਾਈ ਮੈਂ ਦੂਰੋਂ ਆਵਣੀ ਆ। ਦੀਦੀ ਸੱਚ ਦੱਸਾਂ ਤੁਹਾਡਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਮੇਰੇ ਨਾਲ ਸਾਥ ਦਿੱਤਾ ਤਾਂ ਕਿਤੇ ਜਾ ਕੇ ਮਿਲਦੀ ਅੱਜ ਮਿਹਨਤ ਦਾ ਮੁੱਲ ਪਿਆ। ਨਹੀਂ ਕਾਨ ਮੈਂ ਕੌਣ ਹੁੰਦੀ ਹਾਂ ਤੈਨੂੰ ਸਾਥ ਦੇਣ ਵਾਲੀ, ਇਹ ਤਾਂ ਇੱਕ ਜ਼ਰੀਆ ਹੁੰਦਾ, ਸਾਥ ਦੇਣ ਵਾਲਾ ਤਾਂ ਪਰਮਾਤਮਾ ਹੈ, ਸਮਝ ਆਈ? ਚੱਲ ਨਾਲੇ ਮੇਰੀ ਗੱਲ ਸੁਣ, ਮੈਂ ਕੁਛ ਮਿੱਠਾ ਬਣਾਉਂਦੀ ਹਾਂ, ਨਾਲੇ ਨਾ ਜਦ ਤੇਰਾ ਬਾਈ ਆਊਗਾ ਆਪਾਂ ਨੂੰ ਤਾਂ ਮਿਠਾਈ ਦਾ ਡੱਬਾ ਮੰਗਾਵਾਂਗੇ, ਚੰਗਾ? ਅੱਜ ਤਾਂ ਬੜਾ ਖੁਸ਼ੀ ਦਾ ਦੇਣਾ, ਠੀਕ ਹੈ? ਠੀਕ ਹੈ ਜੀ, ਪੜ੍ਹ ਲਾ ਹੁਣ ਤੂੰ ਬੈਠ ਕੇ, ਚੰਗਾ? ਹਾਂ ਠੀਕ ਹੈ। ਸ਼ੁਕਰ ਆ ਵਾਹਿਗੁਰੂ ਦਾ, ਮੇਰੀ ਇੰਨੇ ਸਾਲਾਂ ਤੋਂ ਮਿਹਨਤ ਕੀਤੀ ਵੀ ਝੋਲੀ ਪਾਤੀ। ਪ੍ਰਵੀਨ ਆ ਤਾਂ ਵਧੀਆ ਹੋ ਗਿਆ, ਦੇਖ ਲਾ ਤੇਰਾ ਜੁਆਇਨਿੰਗ ਲੈਟਰ ਵੀ ਆ ਗਿਆ, ਕਿੰਨੀ ਮਿਹਨਤ ਕੀਤੀ ਆ ਤੂੰ। ਪਰ ਇੱਕ ਗੱਲ ਹੋਰ ਆ, ਭਾਬੀ ਨੇ ਤੇਰਾ ਬਹੁਤ ਸਾਥ ਦਿੱਤਾ, ਜੇ ਭਾਬੀ ਨਾ ਹੁੰਦੀ ਤਾਂ ਤੂੰ ਅੱਜ ਨੌਕਰੀ ਤੇ ਨਹੀਂ ਲੱਗਣਾ ਸੀ। ਸਹੀ ਕਿਹਾ ਤੁਸੀਂ ਦੀਦੀ ਨੇ, ਤੇ ਤੁਸੀਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਪਰ ਮੈਨੂੰ ਇਹ ਸਮਝ ਨਹੀਂ ਆ ਰਿਹਾ ਭਵਾਨੀਗੜ ਤਾਂ ਇੰਨੀ ਦੂਰ ਆ, ਤਾਂ ਫਿਰ ਮੈਂ ਉੱਥੇ ਨੌਕਰੀ ਕਿਵੇਂ ਕਰੂੰਗੀ? ਮੈਂ ਕਹਿ ਰਹੀ ਸੀਗੀ ਕਿ ਉਹਨਾਂ ਆਪਾਂ ਉੱਥੇ ਕੋਈ ਘਰ ਦੇਖ ਲਈਏ। ਪ੍ਰਵੀਨ ਗੱਲ ਤਾਂ ਤੇਰੀ ਵੀ ਠੀਕ ਆ, ਪਰ ਮੈਂ ਤੈਨੂੰ ਐਂ ਕਹਿੰਦਾ ਸੀ ਤੂੰ ਇੱਕ ਵਾਰ ਐਡਜਸਟ ਕਰ ਲਾ, ਆ 2-3 ਸਾਲਾਂ ਦੀ ਗੱਲ ਆ, ਤੇਰੀ ਬਦਲੀ ਹੋ ਜੂਗੀ। ਤੁਸੀਂ ਸਮਝਦੇ ਕਿਉਂ ਨਹੀਂ, ਪਤਾ ਕੀ ਆ ਦੀਦੀ ਨੂੰ ਵੀ ਇਕੱਲੀ ਨੂੰ ਕੰਮ ਕਰਦਾ ਔਖਾ ਹੋ ਜਾਣਾ ਗਾ, ਫਿਰ ਮੈਂ ਡੇਲੀ ਆਇਆ ਜਾਇਆ ਕਰੂੰਗੀ, ਆ ਕੇ ਵੀ ਕਿਹੜਾ ਮੇਰੇ ਇੱਥੇ ਕੰਮ ਹੋਣਾ ਗਾ। ਤੂੰ ਤਾਂ ਯਾਰ ਜਮੀ ਭੋਲੀ ਆ, ਤੈਨੂੰ ਤਾਂ ਜਮਾ ਅਕਲ ਨਹੀਂ ਹੈਗੀ। ਨਾ ਕੀ ਮਤਲਬ ਤੁਹਾਡਾ? ਓ ਕੋਈ ਗੱਲ ਨਹੀਂ, ਇੱਕ ਵਾਰੀ ਤੂੰ ਆਪਦਾ ਕੰਮ ਕਰ। ਓ ਬਸ ਕਰੋ ਬਸ ਕਰਿਆ ਕਰੋ,
ਗੱਲ ਕਰਦੇ ਕਰਦੇ ਤਾਂ ਨਾ ਲੜਨ ਹੀ ਲੱਗ ਜਾਂਦੇ ਨੇ। ਕੋਈ ਨੀ ਮੈਂ ਬੈਠੀ ਆ। ਉਹ ਭਾਬੀ ਮੈਂ ਤਾਂ ਤੈਨੂੰ ਇਹਨੂੰ ਐ ਕਹਿੰਦਾ ਸੀਗਾ, ਮੈਂ ਤੂੰ ਇੱਕ ਵਾਰੀ ਉੱਥੇ ਸੈੱਟ ਹੋਣਾ, ਕੋਈ ਨਾ ਆਪਾਂ ਫੇਰ ਵਗ ਜਾਾਂਗੇ, ਏਡੀ ਕੀ ਗੱਲ। ਮੇਰੀ ਗੱਲ ਸੁਣ ਲਾ, ਤੂੰ ਭਾਵੇਂ ਜਿੱਥੇ ਮਰਜ਼ੀ ਰਹਿ, ਬਸ ਤੂੰ ਆਰਾਮ ਨਾਲ ਆਪਣੀ ਨੌਕਰੀ ਕਰ। ਮਸਾਂ ਤਾਂ ਇਹਨੂੰ ਨੌਕਰੀ ਮਿਲੀ ਆ, ਘਰ ਦੀ ਟੈਨਸ਼ਨ ਨਾ ਲੈ ਤੂੰ ਪ੍ਰਵੀਨ। ਦੀਦੀ ਉਹ ਗੱਲ ਨੀ ਹੈਗੀ, ਹੁਣ ਇਹ ਕਹਿੰਦੇ ਕਿ ਆਪਾਂ ਆਪਣਾ ਉਹ ਕਰ ਲਿਆ ਕਰਾਂਗੇ, ਸਾਡੀ ਤਾਂ ਉਹ ਵੀ ਖੇਚਰਾ ਹੋਇਆ ਕਰੂਗੀ। ਤੈਨੂੰ ਇੱਕੋ ਗੱਲ ਕਹਿੰਦੀ ਆ ਭਾਈ, ਕੰਮ ਦੀ ਫਿਕਰ ਨਾ ਕਰ। ਉਹੀ ਗੱਲ ਸ਼ੁਰੂ ਤੋਂ ਭਾਬੀ ਕਰਦੀ ਆ, ਜੇ ਭਾਬੀ ਤੈਨੂੰ ਕਦੇ ਕੰਮ ਨੂੰ ਕਹੀ ਨੀ ਹੈਗਾ। ਜੇ ਤੂੰ ਤੜਕੇ ਭਾਈ ਡਿਊਟੀ ਤੇ ਜਾਣਾ, ਤੈਨੂੰ ਰੋਟੀ ਬਣੀ ਮਿਲੂ, ਆਉਂਦੇ ਨੂੰ ਤੈਨੂੰ ਰੋਟੀ ਬਣੀ ਮਿਲੂਗੀ। 5 ਵਜੇ ਆਪਣੇ ਪਿੰਡੋਂ ਬੱਸ ਚੱਲਦੀ ਹੈ, ਉਹਤੇ ਚੜ ਜਾ ਕਰ, ਚੁੱਪ ਕਰਕੇ ਮੈਂ ਚੜਾਇਆ ਕਰੂੰਗਾ। ਕੇਰਾ ਭਾਬੀ ਸਾਲ ਦੋ ਸਾਲ ਦਾ ਔਖਾ, ਉਦੋਂ ਬਾਅਦ ਬਦਲੀ ਕਰਾ ਲਾਂਗੇ ਆਪਾਂ, ਹੋਰ ਕੀ ਹੈ ਫਿਰ। ਹੋਰ ਹੁਣ ਤੈਨੂੰ ਪਤਾ ਇੱਥੇ ਦੁਕਾਨਦਾਰੀ ਆ, ਦੁਕਾਨਦਾਰੀ ਛੱਡ ਕੇ ਆਪਾਂ ਜਾ ਵੀ ਨਹੀਂ ਸਕਦੇ ਸਾਰੇ। ਹੁਣ ਜੇ ਮੈਂ ਜਾਣਾ ਤਾਂ ਬਾਈ ਕੱਲਾ ਰਹਿੰਦਾ ਦੁਕਾਨ ਤੇ, ਕੱਲੇ ਬੰਦੇ ਦਾ ਭਾਬੀ ਦੁਕਾਨ ਤੇ ਨਹੀਂ ਵੱਢਿਆ ਜਾਂਦਾ ਕੁਛ। ਸਹੀ ਗੱਲ ਆ ਪ੍ਰਵੀਨ, ਗੱਲ ਮੰਨੀ ਦੀ ਹੁੰਦੀ ਆ, ਠੀਕ ਹੈ। ਬਾਕੀ ਮੈਂ ਤਾਂ ਤੈਨੂੰ ਕਿਹਾ ਹੀ ਹੋਇਆ ਭਾਈ, ਮੇਰੇ ਵੱਲੋਂ ਤਾਂ ਬੇਫਿਕਰ ਹੋ ਜਾ, ਜਿਵੇਂ ਤੁਹਾਨੂੰ ਸਹੀ ਲੱਗਦਾ। ਸੱਚੀ ਗੱਲ ਦੱਸਾਂ ਅਨਮੋਲ, ਰੱਬ ਨੇ ਸੁਣ ਲਿਆ ਤੂੰ। ਸਹੀ ਗੱਲ ਆ ਭਾਬੀ, ਰੰਗ ਭਾ ਗਲਾਸੇ ਦੇਖ ਲਾ, ਜੇ ਨੌਕਰੀ ਮਿਲ ਗਈ ਵਧੀਆ। ਪਰ ਇੱਕ ਗੱਲ ਹੈ, ਜਿਹੜਾ ਸੁਪਨਾ ਮੈਂ ਆਪਣੇ ਵਾਸਤੇ ਦੇਖਿਆ ਸੀ ਨਾ, ਉਹ ਸੁਪਨਾ ਅੱਜ ਮੇਰੀ ਭੈਣ ਨੇ ਮੇਰਾ ਪੂਰਾ ਕਰਤਾ। ਇਹ ਸਾਰਾ ਕੁਛ ਦੀਦੀ ਤੁਹਾਡੇ ਸਾਥ ਕਰਕੇ ਹੋਇਆ, ਜੇ ਤੁਸੀਂ ਮੇਰਾ ਸਾਥ ਨਾ ਦਿੰਦੇ ਤਾਂ ਮੈਨੂੰ ਨੌਕਰੀ ਥੋੜੀ ਨਹੀਂ ਮਿਲ ਜਾਣੀ। ਸਹੀ ਗੱਲ ਆ ਭਾਬੀ, ਉਹ ਮੇਰੇ ਸਾਥ ਨਾਲੋਂ ਸਭ ਤੋਂ ਵੱਡਾ ਸਾਥ ਤੇਰੇ ਘਰ ਵਾਲੇ ਦਾ ਆ। ਭਾਬੀ ਮੇਰੀ ਗੱਲ ਸੁਣ, ਹੁਣ ਤੂੰ ਕੰਮ ਨੂੰ ਇਹਨੂੰ ਕਹਿੰਦੀ ਨਹੀਂ ਸੀ, ਤੂੰ ਆਪਦਾ ਕੰਮ ਆਪੇ ਕਰੀ ਜਾਂਦੀ ਸੀ, ਇਹ ਪੜ੍ਹ ਲੈਂਦੀ ਸੀ ਤਾਂ ਹੀ ਨੌਕਰੀ ਮਿਲ ਗਈ। ਜੇ ਤੂੰ ਹੁਣ ਇਹਨੂੰ ਕੰਮ ਤੇ ਲਾਈ ਰੱਖਦੀ, ਕਿੱਥੋਂ ਨੌਕਰੀ ਮਿਲਦੀ ਹੈ? ਅਨਮੋਲ, ਕੰਮਾਂਦਾਰਾਂ ਦੀ ਗੱਲ ਨਹੀਂ ਹੁੰਦੀ, ਦੇਖ ਮੈਂ ਤਾਂ ਇੰਨਾ ਪੜ੍ਹ ਨਹੀਂ ਸਕੀ ਹਨਾ। ਗੱਲ ਇਹ ਹੁੰਦੀ ਹੈ ਕਿ ਬੰਦਾ ਪੜ੍ਹ ਲਿਖ ਕੇ ਚੰਗੀ ਮੱਤ ਵਾਲਾ ਹੋ ਜੇ, ਦੁਨੀਆਦਾਰੀ ਚ ਬੈਠਣ ਉੱਠਣ ਵਾਲਾ ਹੋ ਜੇ, ਘਰ ਦੇ ਕੰਮਾਂ ਨੂੰ ਕੀ ਤਾਂ ਸਾਰੀ ਉਮਰ ਹੀ ਚੱਲੀ ਜਾਣੇ ਨੇ। ਸਹੀ ਗੱਲ ਆ ਭਾਬੀ, ਐ ਥੋੜੀ ਹੁੰਦਾ, ਜੇ ਪੜ੍ਹਿਆ ਲਿਖਿਆ ਬੰਦਾ ਉਹਨੀ ਅਕਲਾ। ਹੁਣ ਭਾਬੀ ਤੈਨੂੰ ਕਿਹੜਾ ਕੁਛ ਪਤਾ ਨੀ, ਸਾਰਾ ਕੁਛ ਤੈਨੂੰ ਪਤਾ ਹੀ ਹੈ। ਚੱਲ ਤੂੰ ਮੈਨੂੰ ਐ ਦੱਸ, ਅਕਲਾਂ ਵਾਲਿਆ, ਤੂੰ ਸਾਡੇ ਘਰ ਨੂੰ ਫੋਨ ਕੀਤਾ ਕਿ ਨਹੀਂ? ਕਿਉਂ ਭਾਬੀ? ਲੈ ਵੇ ਮੈਂ ਉਹਨੂੰ ਕਦ ਦਾ ਕਿਹਾ ਹੋਇਆ ਸੀ ਮਿਠਾਈ ਦਾ ਡੱਬਾ ਲਿਆਈ। ਉਹ ਭਾਬੀ ਉਹ ਤਾਂ ਮੈਂ ਵੀ ਕਹਿਤਾ ਸੀ ਬਾਈ ਨੂੰ, ਮੈਂ ਕਿਹਾ ਪਤਾ ਨੀ ਕਿਉਂ ਭਾਬੀ ਕਹੀ ਜਾਂਦੇ ਬਾਈ ਨੂੰ ਫੋਨ ਕਰ। ਆਉਂਦਾ ਨਾ ਹੁਣ? ਉਹ ਬਾਈ ਕਹਿੰਦਾ ਮੈਂ ਉਹਨਾਂ ਕਹਿੰਦਾ ਦੁਕਾਨ ਤੇ ਹੀ ਖੜਾਂਗਾ। ਚੱਲ ਮੇਰੀ ਗੱਲ ਸੁਣ, ਫਿਰ ਬੈਠੋ ਤੁਸੀਂ ਗੱਲਾਂ ਕਰੋ, ਮੈਂ ਚਾਹ ਬਣਾ ਲਾ, ਫਿਰ ਆਪਾਂ ਸਾਰੇ ਜਣੇ ਇਕੱਠੇ ਬਹਿ ਕੇ ਚਾਹ ਪੀਵਾਂਗੇ। ਠੀਕ ਆ ਭਾਬੀ, ਅੱਜ ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ। ਨਹੀਂ ਬਹਿ ਜਾ ਕਰ, ਉਹ ਵੀ ਹੁਣੇ ਆਇਆ, ਬਹਿ ਕੇ ਗੱਲ ਕਰ ਲਾ ਉਹਦੇ ਨਾਲ। ਇਹਨੂੰ ਬਣਾ ਲੈਂਦੇ, ਹੁਣ ਤਾਂ ਇਹਦਾ 1-2 ਦਿਨ ਹੀ ਇੱਥੇ, ਹੁਣ ਤਾਂ ਵਗ ਜੂਗੀ ਮੁੜ ਕੇ। ਕੋਈ ਨਹੀਂ, ਫਿਰ ਰਾਤ ਦੀ ਰੋਟੀ ਬਣਾਵਾਂਗੇ। ਤਾਂ ਠੀਕ ਆ ਭਾਬੀ। ਦੀਦੀ ਕਿੰਨੇ ਚੰਗੇ ਨੇ ਨਾ। ਉਹੀ ਤਾਂ ਗੱਲ ਕਰ ਰਹਾ, ਦੇਖ ਲਾ ਭਾਬੀ ਜਮਾਂ ਫਰਕ ਨਹੀਂ ਰੱਖਦੀ, ਜਾਵੇ ਵੱਡੀ ਏ। ਆਪਣੇ ਘਰ ਚ ਦੇਖ ਲਾ ਜਮਾ ਕਲੇਸ਼ ਨੀ ਹੁੰਦਾ, ਹੁਣ ਤੇਰੇ ਤੇ ਹੈ। ਹੁਣ ਤੇਰੇ ਤੈਨੂੰ ਦੇਖ ਲਾ ਨੌਕਰੀ ਮਿਲ ਗਈ, ਕਿਤੇ ਇਹ ਨਾ ਹੋਵੇ ਤੇਰੇ ਪਰ ਲੱਗ ਜਾਣ। ਨਹੀਂ ਨਹੀਂ, ਚੱਲ ਐਂ ਕਰ, ਭਾਬੀ ਨਾਲ ਬਣਵਾ ਦੇ ਚਾਹ, ਫਿਰ ਤੂੰ ਵੀ ਜਾ। ਟਿਫਨ ਵੀ ਤਿਆਰ ਹੋ ਗਿਆ, ਕਿਤੇ ਉਹਦੀ ਬੱਸ ਨਾ ਨਿਕਲ ਜੇ, ਲੇਟ ਨਾ ਹੋ ਜਾਵੇ ਉਹ। ਉਹ ਡਿੰਪਲ, ਹਾਂਜੀ, ਉਹ ਮੇਰਾ ਖਾਣਾ ਵੀ ਪੈਕ ਕਰ ਦੇ ਯਾਰ, ਮੈਂ ਵੀ ਜਾਣਾ ਲੇਟ ਹੋਈ ਜਾਂਦਾ। ਮੇਰੀ ਗੱਲ ਸੁਣੋ, ਬਸ ਤੁਸੀਂ 1 ਮਿੰਟ ਬਹਿ ਜਾਓ, 1 ਮਿੰਟ ਚ ਬਣਾਇਆ ਬਸ, ਠੀਕ ਹੈ? ਪਤਾ ਕੀ ਆ, ਪ੍ਰਵੀਨ ਲੇਟ ਹੋ ਜੂਗੀ, ਤੁਹਾਨੂੰ ਪਤਾ ਜਵਾਕੜੀ ਨੇ ਜਾਣਾ ਹੈ, ਬਸ ਨਿਕਲ ਜੂ ਉਹਦੀ। ਚਲ ਠੀਕ ਹੈ, ਫਿਰ ਜਲਦੀ ਕਰੀ ਮਾੜਾ ਜਿਹਾ, ਠੀਕ ਹੈ? ਹਾਂ ਤੁਸੀਂ ਬੈਠੋ, ਆ ਗਈ ਬਸ ਮੈਂ। ਹੋਰ
ਉਹ ਪ੍ਰਵੀਨ ਕਦੋਂ ਦੀ ਸ਼ੀਸ਼ੇ ਮੂਹਰੇ ਖੜੀ ਆ? ਉਹ ਯਾਰ ਮੇਲੇ ਤੇ ਥੋੜੀ ਜਾਣਾ, ਹੁਣ ਤੂੰ ਟੀਚਰ ਲੱਗੀ ਹੋਈ ਆ, ਸਕੂਲ ਜਾਣਾ ਕਿਉਂ ਇੰਨੀ ਸ਼ਕੀਨੀ ਲੱਗ ਜਾਂਦੀ ਹੁੰਦੀ ਆ? ਉਹ ਤਾਂ ਜੀ ਮੈਨੂੰ ਵੀ ਪਤਾ ਕਿ ਮੈਂ ਸਕੂਲ ਜਾਣਾ, ਵੈਸੇ ਵੀ ਮੈਂ ਕੋਈ ਛੋਟੀ ਮੋਟੀ ਨੌਕਰੀ ਥੋੜੀ ਨਾ ਕਰਦੀ ਆ, ਸਰਕਾਰੀ ਟੀਚਰ ਆ ਮੈਂ, ਸਰਕਾਰੀ ਟੀਚਰ ਨਾਲ ਤੁਹਾਨੂੰ ਪਤਾ ਸਰਕਾਰੀ ਟੀਚਰ ਹੋਣਾ ਕਿੰਨੀ ਮਾਣ ਵਾਲੀ ਗੱਲ ਹੈ। ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ, ਭਾਬੀ ਨਾਲ ਮਾੜਾ ਮੋਟਾ ਕੰਮ ਕਰਾ ਦਿਆ ਕਰ, ਜੇ ਭਾਬੀ ਨੇ ਜਵਾਬ ਦੇਤਾ ਨਾ ਫਿਰ ਔਖੀ ਹੋਏਗੀ। ਭਾਬੀ ਉਹ ਵੀ ਜਵਾਬ ਦੇਊਗੀ ਤੁਹਾਨੂੰ ਨਾ, ਭਾਬੀ ਬੇਸ਼ੱਕ ਦੀ ਜਵਾਬ ਦੇ ਦੇਵੇ ਕੰਮ ਵੱਲੋਂ, ਪਰ ਮੇਰੀ ਭੈਣ ਹੋਣ ਕਰਕੇ ਮੈਨੂੰ ਨੀ ਉਹ ਜਵਾਬ ਦੇ ਸਕਦੀ, ਨਾਲੇ ਉਹਦੇ ਤੋਂ ਕੰਮ ਕਿਵੇਂ ਕਰਾਉਣਾ ਇਹ ਮੈਨੂੰ ਚੰਗੀ ਤਰ੍ਹਾਂ ਪਤਾ। ਤੇਰੀਆਂ ਤਾਂ ਮੌਜਾਂ ਨੇ ਯਾਰ, ਪੱਕੀਆਂ ਪਕਾਈਆਂ ਮਿਲਦੀਆਂ ਤੈਨੂੰ ਤਾਂ। ਉਹ ਤਾਂ ਹੈ, ਜਦ ਬੰਦੇ ਕੋਲ ਪੈਸਾ ਹੋਵੇ ਨਾ ਤਾਂ ਕੁਛ ਵੀ ਹੋ ਸਕਦਾ, ਬਸ ਹੱਥ 'ਚ ਪੈਸਾ ਹੋਣਾ ਚਾਹੀਦਾ। ਉਹ ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਬਾਲਾ ਮਾਣ ਨਾ ਜੇ ਤੇਰੇ। ਹਲੋ ਜੀ ਚਾਹ ਪੀ ਲਓ। ਉਹ ਡਿੰਪਲ ਮੈਂ ਤੈਨੂੰ ਕਿੰਨੀ ਵਾਰੀ ਆਖਿਆ ਯਾਰ, ਮੈਨੂੰ ਨਾ ਛੇਤੀ ਤੋਰ ਦਿਆ ਕਰ, ਤੈਨੂੰ ਪਤਾ ਮੈਂ ਲੇਟ ਹੋ ਜਾਣਾ ਕੰਮ ਤੋਂ, ਬਾਕੀ ਕੰਮ ਬਾਅਦ ਚ ਕਰ ਲਿਆ ਕਰ ਆਪਦੇ। ਓਹੋ ਤੁਸੀਂ ਗੱਲ ਨਹੀਂ ਸਮਝਦੇ, ਛੇਤੀ ਤਾਂ ਤੁਹਾਨੂੰ ਤੋਰ ਦਵਾਂ, ਹੁਣ ਤੁਹਾਡਾ ਤੇ ਪ੍ਰਵੀਨ ਦਾ ਦੋਨਾਂ ਦਾ ਇੱਕੋ ਟਾਈਮ ਹੋ ਗਿਆ, ਪਤਾ ਤੁਹਾਨੂੰ ਜੇ ਉਹਦਾ ਕੁਛ ਨਹੀਂ ਕਰਦੀ ਜਵਾਕੜੀ ਦਾ ਫਿਰ ਉਹ ਔਖੀ ਹੁੰਦੀ ਆ। ਉਹ ਜਵਾਕੜੀ ਦੀ ਗੱਲ ਕਰਦੀ ਆ ਤੂੰ, ਉਹਨੂੰ ਵੀ ਚਾਹੀਦਾ ਵੀ ਤੇਰੇ ਨਾਲ ਮਾੜਾ ਮੋਟਾ ਕੰਮ ਕਰਾ ਦਿਆ ਕਰੇ, ਤੂੰ ਸਵੇਰੇ ਉੱਠ ਕੇ ਕੰਮ ਤੇ ਲੱਗ ਜਾਂਦੀ ਹੈ, ਉਹਦਾ ਹੱਕ ਨਹੀਂ ਬਣਦਾ, ਮੰਨਿਆ ਤੇਰੀ ਭੈਣ ਹੈ ਮੇਰਾ ਨਹੀਂ ਬੋਲਣ ਦਾ ਹੱਕ ਹੈਗਾ, ਪਰ ਤੂੰ ਉਹਨੂੰ ਨਾ ਜ਼ਿਆਦਾ ਸਿਰ ਚੜਾ ਰੱਖਿਆ। ਐਵੇਂ ਨਹੀਂ ਸੋਚੀਦਾ ਹੁੰਦਾ, ਮੈਂ ਉਹਨੂੰ ਕੋਈ ਸਿਰ ਨਹੀਂ ਚੜਾਇਆ ਹੋਇਆ, ਤੁਹਾਨੂੰ ਪਤਾ ਉਹਦੀ ਡਿਊਟੀ ਇਹੀ ਜੀ ਆ, ਵਿਚਾਰੀ ਕਦੋਂ ਕੰਮ ਕਰੇਗੀ ਕਦੋਂ ਕਰਕੇ ਜਾਏਗੀ, ਮੈਂ ਉਹਦੀ ਭੈਣ ਆਖਰ ਨੂੰ, ਫਿਰ ਕੀ ਹੋ ਗਿਆ, ਥੋੜਾ ਬਹੁਤਾ ਘਰ ਦਾ ਕੰਮ ਹੁੰਦਾ ਬੰਦਾ ਆਪ ਹੀ ਕਰ ਲੈਂਦਾ ਆ। ਜੇ ਤੂੰ ਘਰ ਸਾਂਭਦੀ ਆ ਨਾ ਉਹ ਤਾਂ ਹੀ ਨੌਕਰੀ ਕਰਦੀ ਹੈ, ਜੇ ਤੂੰ ਘਰ ਨਾ ਨਾ ਸਾਂਭੇ ਤਾਂ ਉਹ 4 ਦਿਨ ਨੌਕਰੀ ਨਹੀਂ ਕਰ ਸਕਦੀ, ਮੈਂ ਤੋਂ ਲਿਖ ਕੇ ਲੈ ਲੈ। ਓਹੋ ਕਰ ਲੈਂਦੋ ਨਾ ਐਸ਼ ਉਹਨੂੰ, ਆ ਥੋੜਾ ਜਿਹਾ ਤਾਂ ਕੰਮ ਹੁੰਦਾ ਘਰੇ, ਕੰਮ ਕੀ ਹੁੰਦਾ ਪਹਿਲਾਂ ਐਂ ਦੱਸੋ, ਝਾੜੂ ਪੋਚਾ ਇਹ ਤੋਂ ਬਾਅਦ ਕਰਕੇ ਮੈਂ ਆਪਣਾ ਸਾਰਾ ਦਿਨ ਪਈ ਰਹਿਣੀ ਆ। ਤੈਨੂੰ ਤਾਂ ਨਾ ਸਮਝਾਉਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਤੈਨੂੰ ਤਾਂ ਕਹਿਣਾ ਗਾ ਵੀ ਕਦੇ ਤੇਰੇ ਪਿਆਰ ਦਾ ਨਾ ਤੇ ਭੋਲੇਪਨ ਦਾ ਫਾਇਦਾ ਨਾ ਚੱਕ ਜੇ ਉਹ। ਓਹੋ ਜੀ ਕੀ ਫਾਇਦਾ ਚੱਕ ਲੂਗੀ ਉਹ, ਮੇਰੀ ਆਪਦੀ ਭੈਣ ਆ, ਨਾਲੇ ਤੁਸੀਂ ਉਹ ਗੱਲ ਨੀ ਸੁਣੀ ਹੈਗੀ ਵੀ ਆਪਣਾ ਮਾਰੂ ਤੇ ਛਾਵੇਂ ਸਿੱਟੂਗਾ। ਉਹ ਚੱਲ ਚੰਗਾ ਬਾਬਾ, ਤੇਰੇ ਤੋਂ ਨੀ ਕੋਈ ਜਿੱਤ ਸਕਦਾ, ਨਾਲੇ ਤੂੰ ਆਪਦੇ ਅੱਗੇ ਨਾ ਕਿਸੇ ਨੂੰ ਨੀ ਟਿਕਣ ਦਿੰਦੀ। ਚਲੋ ਫਿਰ ਠੀਕ ਆ, ਮੈਂ ਕਦੋਂ ਕਹਿੰਦੀ ਆ ਤੁਸੀਂ ਵੀ ਤੁਸੀਂ ਮੇਰੇ ਨਾਲ ਬੋਲਿਆ ਕਰੋ, ਨਾ ਬੋਲਿਆ ਕਰੋ ਚੁੱਪ ਰਿਹਾ ਕਰੋ, ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਐਂ ਕਹਿੰਦੀ ਸੀ ਉਹ ਦੁੱਧ ਵਾਲੇ ਦੇ ਪੈਸੇ ਦੇਣੇ ਨੇ, ਪੈਸੇ ਫੜਾ ਜਾਓ ਨਾ ਮੈਨੂੰ, ਰੋਜ਼ ਸੋਚੀ ਤੁਹਾਨੂੰ ਕਹਾ ਭੁੱਲ ਜਾਂਦੀ ਆ ਫਿਰ ਮੈਂ। ਕਿੰਨੇ ਕੁ ਪੈਸੇ ਚਾਹੀਦੇ ਤੈਨੂੰ? ਉਹਦਾ 4000 ਰੁਪਏ ਬਣਿਆ। ਯਾਰ ਮੇਰੇ ਕੋਲ ਨਾ ਬਡੂਏ ਚ 2000 ਰੁਪਏ ਤਾਂ ਹੈਗਾ, ਅਗਰ ਮੈਂ ਤੁਹਾਨੂੰ 2000 ਦੇ ਦਿੰਦਾ, ਬਾਕੀ ਤੁਹਾਨੂੰ ਮੋਹ ਤੋਂ ਲੈ ਲਈ, ਮੈਂ ਉਹਦੇ ਨਾਲ ਆਪ ਹੀ ਕਰ ਲੂ ਹਿਸਾਬ ਕਿਤਾਬ। ਚੱਲ ਦੇਖਦੇ ਹਾਂ, ਮੋਹ ਨੂੰ ਪੁੱਛ ਲੈਣੀ, ਜੇ ਉਹਦੇ ਕੇਰਾ ਉਹਦੇ ਕੋ ਹੋਏ ਤਾਂ ਉਹ ਤੋਂ ਲੈ ਲੂੰਗੀ, ਨਹੀਂ ਤਾਂ ਫਿਰ ਭਾਈ ਤੁਸੀਂ ਮੈਨੂੰ ਕਢਵਾ ਕੇ ਦੇ ਜਿਓ। ਚੱਲ ਠੀਕ ਹੈ ਫਿਰ। ਹਾਂ ਚੱਲ ਆ ਜਾ ਦੇ ਦਿੰਦਾ ਉਧਰ। ਚਲੋ ਲੱਗਣਾ ਗੱਲਾਂ ਚ, ਮੇਰੀ ਚਾਹ ਵੀ ਠੰਡੀ ਕਰਵਾ ਦੀ, ਪੀ ਲਓ ਚਾਹ, ਗਰਮ ਕਰਕੇ ਦੇ, ਹੁਣ ਮੈਂ ਫਿਰ ਪੀਣਾ ਆ ਜਾ। ਲੈ ਦੇਖੀ ਜੋ ਲੈ ਪ੍ਰਵੀਨ, ਤੂੰ ਕਾਹਤੋਂ ਫੜਾਈ ਜਾਂਦੀ ਆ, ਤੁਹਾਨੂੰ ਮੋਹਨ ਨੇ ਮੈਨੂੰ ਫੜਾ ਦੇਣੇ ਸੀ, ਕੋਈ ਨੀ ਬਾਅਦ ਚ। ਕੋਈ ਗੱਲ ਨੀ ਦੀਦੀ, 50,000 ਦਾ ਤੁਸੀਂ ਆਪਣੇ ਕੋਲ ਰੱਖੋ, ਆਹ ਕਾਹਦੇ ਵਾਸਤੇ, ਹੋਰ ਵੀ ਲੋੜ ਪੈ ਜਾਂਦੀ ਹੈ ਘਰੇ, ਤੁਸੀਂ ਰੱਖੋ ਆਪਣੇ ਕੋਲ। ਨਹੀਂ ਨਹੀਂ
ਪ੍ਰਵੀਨ ਤੂੰ ਆਪਣੇ ਕੋਲ ਰੱਖ ਲਾ, ਤੂੰ ਇੰਨੀ ਦੂਰ ਜਾਂਦੀ ਹੈ, ਕਿਤੇ ਰਾਹ 'ਚ ਲੋੜ ਪੈ ਜਾਂਦੀ ਹੈ। ਹਾਂ ਪ੍ਰਵੀਨ ਤੂੰ ਰੱਖ ਲਾ, ਭਾਬੀ ਕਹਿੰਦੀ ਹੈ ਸਹੀ। ਨਹੀਂ ਨਹੀਂ ਕੋਈ ਗੱਲ ਨਹੀਂ ਦੀਦੀ, ਤੁਸੀਂ ਰੱਖੋ ਆਪਣੇ ਕੋਲ, ਚੱਲੀਏ ਜੀ ਆਪਾਂ। ਹਾਂ ਚੱਲ ਠੀਕ ਹੈ ਭਾਬੀ, ਮੈਂ ਛੱਡਾਂ ਮੈਨੂੰ। ਹਾਂ ਚੰਗਾ। ਦੇਖ ਲਾ ਆਖਰ ਨੂੰ ਭੈਣਾਂ ਤਾਂ ਭੈਣਾਂ ਹੀ ਹੁੰਦੀਆਂ ਨੇ, ਬੇਸ਼ੱਕ ਬਾਹਰ ਜਾਂਦੀ ਹੈ ਡਿਊਟੀ ਕਰਨ, ਪਰ ਫੇਰ ਵੀ ਇਹਨੂੰ ਪਿੱਛੇ ਮੇਰੀ ਕਿੰਨੀ ਫਿਕਰ ਰਹਿੰਦੀ ਆ। ਦੀਦੀ ਕਰ ਲੇ ਕੰਮ? ਹਾਂ ਕਰ ਲਿਆ ਪ੍ਰਵੀਨ, ਆ ਜਾ ਆ ਜਾ ਬੈਠ, ਉਧਰ ਨੂੰ ਆਵੋ ਫਿਰ ਬੈਠ। ਤੁਹਾਡੇ ਲਈ ਮੈਂ ਕੁਛ ਲੈ ਕੇ ਆਈ ਆ। ਕੀ ਲੈ ਕੇ ਆਈ ਆ? ਆ ਦੇਖੋ ਤੁਹਾਡੇ ਲਈ ਮੈਂ ਸੂਟ ਲੈ ਕੇ ਆਈ ਆ। ਲੈ ਕਮਲੀ, ਮੇਰੇ ਲਈ ਸੂਟ ਲੈ ਕੇ ਆਈ? ਕਿਉਂ ਜਦ ਮੈਂ ਆਪਣੇ ਲਈ ਸੂਟ ਲੈ ਕੇ ਆ ਸਕਦੀ ਆ, ਤੁਹਾਡੇ ਲਈ ਨਹੀਂ ਆ ਸਕਦੀ? ਪਾਗਲੇ ਮੇਰੇ ਕੋਲ ਤਾਂ ਘਰੇ ਇੰਨੇ ਸੂਟ ਪਏ ਨੇ, ਤੂੰ ਕਿਉਂ ਖਰਚਾ ਕਰਦੀ ਹੁੰਦੀ ਆ ਫਾਲਤੂ ਦਾ? ਪੈਸਾ ਕਮਾਉਣਾ ਕਿੰਨਾ ਔਖਾ ਆ, ਤੇ ਬਰਬਾਦ ਭਾਵੇਂ ਤੂੰ ਇੱਕ ਮਿੰਟ ਚ ਕਰ ਦੇ। ਓਹੋ ਕੋਈ ਗੱਲ ਨੀ ਦੀਦੀ, ਜੇ ਕਮਾਵਾਂਗੇ ਤਾਂ ਹੀ ਲਾਵਾਂਗੇ। ਚੱਲ ਕੋਈ ਨੀ, ਨਾਲੇ ਸੂਟ ਬਹੁਤ ਸੋਹਣਾ ਆ। ਬਸ ਵੇ ਜੇ ਤੁਹਾਨੂੰ ਸੂਟ ਪਸੰਦ ਆ ਗਿਆ ਨਾ, ਤਾਂ ਐ ਸਮਝੋ ਕਿ ਮੇਰੇ ਖਰੀਦੇ ਹੋਏ ਸੂਟ ਦਾ ਮੁੱਲ ਪੈ ਗਿਆ। ਚੱਲ ਚੰਗਾ, ਹੁਣ ਤੂੰ ਗੱਲਾਂ ਹੀ ਮਾਰੀ ਜਾਏਂਗੀ। ਤੂੰ ਮੈਨੂੰ ਇਹ ਗੱਲ ਦੱਸ ਵੀ ਜੇ ਤੂੰ ਕੁਛ ਖਾਣਾ ਆ ਤਾਂ ਮੈਂ ਤੇਰੇ ਲਈ ਬਣਾ ਕੇ ਲੈ ਕੇ ਆਵਾਂ। ਦੀਦੀ ਮੈਂ ਕੁਛ ਨੀ ਖਾਣਾ, ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ ਕੱਲ ਨੂੰ ਮੇਰੀ ਛੁੱਟੀ ਆ, ਕੱਲ ਨੂੰ ਆਪਾਂ ਬਾਜ਼ਾਰ ਨਾ ਚੱਲੀਏ। ਮੈਂ ਕੀ ਲੈ ਕੇ ਆਵੇਂਗੀ ਬਾਜ਼ਾਰੋਂ? ਤੂੰ ਲੈ ਕੁਛ ਨਾ ਕੁਛ ਤਾਂ ਲੈ ਕੇ ਆਵਾਂਗੇ, ਚਾਦਰਾ ਲੈ ਆਵਾਂਗੇ, ਆ ਪਰਦੇ ਲੈ ਆਵਾਂਗੇ। ਵੈਸੇ ਵੀ ਨਾ ਦੀਦੀ ਆ ਸਾਰਾ ਸਮਾਨ ਹੁਣ ਪੁਰਾਣੇ ਰਿਵਾਜ ਦਾ ਹੋ ਗਿਆ, ਆਪਾਂ ਨਵੇਂ ਰਿਵਾਜ ਦਾ ਲੈ ਕੇ ਆਵਾਂਗੇ। ਦੇਖ ਲੈ ਹੈ, ਹਜੇ ਥੋੜੇ ਦਿਨ ਹੋਏ ਨੇ ਨੌਕਰੀ ਲੱਗੇ ਨੂੰ, ਸਾਰਾ ਸਮਾਨ ਪੁਰਾਣੇ ਰਿਵਾਜ ਦਾ ਹੋ ਗਿਆ। ਫਾਲਤੂ ਖਰਚਾ ਨਾ ਕਰਿਆ ਕਰ ਕੁੜੀਏ, ਮੇਰੀ ਗੱਲ ਸੁਣ ਲਾ। ਆਪਣੇ ਘਰੇ ਸਾਰਾ ਕੁਛ ਪਿਆ ਆ, ਆਮ ਘਰਾਂ ਦੇ ਵਿੱਚ ਆ ਚਾਦਰਾਂ ਵਿਛਾਈਆਂ ਜਾਂਦੀਆਂ ਨੇ, ਤੇ ਜੇ ਕਿਸੇ ਪ੍ਰਾਹੁਣੇ ਨੇ ਘਰੇ ਆਉਣਾ ਵੀ ਹੋਵੇ ਉਹ ਨਵੀਆਂ ਰੱਖੀਆਂ ਹੋਈਆਂ ਨੇ ਉਹਨਾਂ ਵਾਸਤੇ। ਚੱਲ ਠੀਕ ਆ, ਜੇ ਤੁਸੀਂ ਆਪਣੇ ਲਈ ਨਹੀਂ ਕੁਛ ਲੈ ਕੇ ਆਉਣਾ ਨਾ ਤਾਂ ਨਾ ਲੈ ਕੇ ਆਇਓ, ਪਰ ਮੈਨੂੰ ਤਾਂ ਲੈ ਆਉਣ ਦਿਓ। ਚੱਲ ਚੰਗਾ, ਜੇ ਤੂੰ ਆਪਦੇ ਵਾਸਤੇ ਕੁਛ ਦੇਖੇਗੀ ਫਿਰ ਮੈਂ ਵੀ ਦੇਖ ਲਾਂਗੀ, ਪਰ ਗੱਲ ਇਹ ਹੈ ਨਾ ਵੀ ਤੇਰੇ ਬਾਈ ਨੇ ਮੈਨੂੰ ਇੰਨੇ ਪੈਸੇ ਦੇਣੇ ਨੇ। ਪੈਸੇ? ਤੁਹਾਨੂੰ ਪੈਸੇ ਲੈਣ ਨੂੰ ਕਿਹਨੇ ਕਿਹਾ? ਜਦ ਤੁਹਾਡੇ ਕੋਲ ਏਟੀਐਮ ਹੈਗਾ ਗਾ ਜਿੰਨੇ ਮਰਜ਼ੀ ਪੈਸੇ ਡਾਇਓ ਤੁਸੀਂ। ਦੇਖ ਲਾ ਜਿੰਨੇ ਮਰਜ਼ੀ ਡਾਇਓ, ਐ ਨੀ ਹੁੰਦਾ ਗਾ। ਚੰਗਾ ਤੇ ਫਿਰ ਹੋਰ ਕਿਵੇਂ ਹੁੰਦਾ ਉਹ ਦੱਸ ਦੋ। ਚੱਲ ਕੋਈ ਨੀ, ਸੂਟ ਦੇਖਾਂ ਮੈਂ ਤਾਂ ਤੇਰਾ। ਖਾਤਰ ਦੋ ਪੈਸੇ ਜੋੜ ਲਾ, ਅੱਗੇ ਕੰਮ ਆਉਣਗੇ। ਜਮਾਂ ਨੀ ਸੰਗ ਸ਼ਰਮ ਹੈਗੀ ਇਹਨੂੰ। ਜਿਹੜੀ ਗੱਲ ਮੈਂ ਕਹੀ ਆ ਪਹਿਲਾਂ ਉਹ ਦੱਸ ਵੀ ਘਰ ਖਰਚ ਵਾਸਤੇ ਕੋਈ ਰੁਪਿਆ ਦਿੱਤਾ ਭਾਬੀ ਨੂੰ ਬਾਈ ਨੇ? ਸਾਰੇ ਖਰਚ ਲੈਣੇ ਆ ਤਾਂ ਸਾਰੇ ਖਰਚਾ ਕਰਨਗੇ। ਆਹੀ ਗੱਲ ਮੈਂ ਕਹਿਣੀ ਚਾਹੁੰਦਾ,
ਵੀ ਜੇ ਸਾਰੇ ਘਰ ਚ ਰਹਿੰਦੇ ਆ ਤਾਂ ਖਰਚਾ ਵੀ ਸਾਰਿਆਂ ਦਾ ਬਣਦਾ, ਫਿਰ ਬਾਈ ਕਿਉਂ ਨੀ ਦਿੰਦਾ ਭਾਬੀ ਨੂੰ ਖਰਚਾ? ਜਿੱਦੇ ਦੀ ਜੋਬ ਲੱਗੀ ਆ ਤੂੰ ਦਿੰਨੀ ਆ। ਫਿਰ ਕਿੱਡੀ ਕੀ ਗੱਲ ਹੋ ਗਈ ਆ ਮੋਹਲਾ? ਯਾਰ ਮੈਨੂੰ ਨੀ ਮਨਜ਼ੂਰ ਹੈਗਾ ਪ੍ਰਵੀਨ, ਠੀਕ ਆ ਨਾ? ਆ ਜਿਹੜਾ ਬਾਈ ਆ ਨਾ ਆ ਮੇਰਾ ਭਰਾ, ਇਹ ਬਹੁਤ ਤੇਜ ਬੰਦਾ ਇਹ, ਤੈਨੂੰ ਨੀ ਪਤਾ ਇਹਦਾ? ਪਤਾ ਨੀ ਤੁਹਾਡੇ ਦਿਮਾਗ ਨੂੰ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਮੇਰੀ ਗੱਲ ਸੁਣੋ, ਜੋਬ ਲੱਗਣ ਤੇ ਪਹਿਲਾਂ ਵੀ ਤਾਂ ਇਹੀ ਖਰਚਾ ਕਰਦੇ ਸੀਗੇ, ਫਿਰ ਕੀ ਹੋ ਗਿਆ ਜੇ ਹੁਣ ਆਪਾਂ ਕਰ ਦੇਵਾਂਗੇ? ਕਿਉਂ ਖਰਚਾ ਕਰਦੇ ਸੀ? ਮੈਂ ਕੰਮ ਨੀ ਸੀ ਕਰਦਾ, ਖਰਚਾ ਅੱਧੋ ਅੱਧ ਹੁੰਦਾ ਸੀ, ਮੈਂ ਦੁਕਾਨ ਤੇ ਸਾਰਾ ਕੰਮ ਕਰਦਾ ਸੀਗਾ। ਮੰਨਦੀ ਆ ਮੈਂ, ਪਰ ਹੁਣ ਮੈਂ ਕੀ ਕਹਾਂ ਕਿ ਸਾਨੂੰ ਪੈਸੇ ਦੋ? ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਇਹਨਾਂ ਨੂੰ ਕੋਈ ਘਰ ਦਾ ਖਰਚਾ ਨੀ ਦੇਣਾ, ਜੇ ਬਾਈ ਘਰ ਦਾ ਖਰਚਾ ਦੇਊਗਾ ਤਾਂ ਅੱਧਾ ਆਪਾਂ ਦੇਵਾਂਗੇ, ਨਹੀਂ ਆਪਾਂ ਦੇਣਾ ਨੀ, ਇਹ ਪੈਸੇ ਖਾਣ ਨੂੰ ਫਿਰਦੇ ਆਪਣੇ। ਵਾਹ ਅਨਮੋਲ, ਬੜੀ ਸੋਹਣੀਆਂ ਗੱਲਾਂ ਕਰੀ ਜਾਣਾ, ਤੂੰ ਕੀ ਸੋਚਦਾ? ਵੇਸ ਇਹਦੇ ਪੈਸਿਆਂ ਦੇ ਅੱਖ ਰੱਖੀ ਹੋਈ। ਹਾਂ ਭਾਬੀ ਰੱਖੀ ਹੋਈ ਆ, ਮੈਂ ਸ਼ਰਿਆਮ ਕਹਿੰਦਾ ਵੀ ਰੱਖੀ ਆ ਤੁਸੀਂ ਅੱਖ, ਜਿੱਦੇ ਦੀ ਇਹ ਜੋਬ ਲੱਗੀ ਆ ਇਹ ਸਾਰਾ ਘਰ ਦਾ ਖਰਚਾ ਚਲਾਉਂਦੀ ਆ, ਭਾਂਡੇ ਟਿੰਡੇ ਤੋਂ ਲੈ ਕੇ ਸਾਰਾ ਘਰ ਦਾ ਸੌਦਾ ਪੱਤਾ, ਸਿਲੰਡਰ ਇਹ ਭਰਾਉਂਦੀ ਆ, ਤੁਸੀਂ ਕੀ ਕਰਦੇ ਹੋ? ਬਾਈ ਨੇ ਕਦੇ ਘਰ ਖਰਚਾ ਦਿੱਤਾ ਹੁਣ ਕਦੇ? ਅਨਮੋਲ ਮੇਰੀ ਗੱਲ ਸੁਣ, ਘਰ 'ਚ ਉਹ ਵੀ ਰਹਿੰਦੀ ਆ, ਕੱਲਾ ਸਾਡੇ ਵਾਸਤੇ ਤਾਂ ਨੀ ਆਉਂਦਾ ਘਰ ਦਾ ਸਮਾਨ। ਮੈਂ ਇਹੀ ਚੀਜ਼ ਤਾਂ ਕਹਿੰਦਾ, ਫਿਰ ਬਾਈ ਵੀ ਤਾਂ ਦੇਵੇ ਖਰਚਾ, ਬਾਈ ਕਿਉਂ ਨੀ ਦਿੰਦਾ ਹੁਣ ਜਿੱਦੇ ਦੀ ਇਹਦੀ ਜੋਬ ਲੱਗੀ ਆ? ਪ੍ਰਵੀਨ ਇਹਨੂੰ ਸਮਝਾ ਦੇ, ਜ਼ਿਆਦਾ ਬੋਲ। ਪ੍ਰਵੀਨ ਨਹੀਂ ਕੁਛ ਬੋਲਦੀ, ਅੱਜ ਜੋ ਵੀ ਕੁਛ ਬੋਲੂਗਾ ਮੈਂ ਬੋਲੂਗਾ, ਪ੍ਰਵੀਨ ਚੁੱਪ ਰਹੂਗੀ। ਕੀ ਹੋ ਗਿਆ ਤੇਰੇ ਦਿਮਾਗ ਨੂੰ? ਅਸੀਂ ਅੱਜ ਤੱਕ ਕਦੇ ਕੁਛ ਵੰਡਿਆ ਤੁਹਾਡੇ ਤੋਂ? ਵੰਡੇ ਮੁੰਡੇ ਵਾਲੀ ਕੋਈ ਗੱਲ ਨੀ, ਠੀਕ ਆ ਨਾ? ਤੁਹਾਨੂੰ ਕਿਹੜਾ ਪਤਾ ਨੀ, ਜਿੱਦੇ ਦੀ ਇਹ ਜੋਬ ਲੱਗੀ ਸਾਰਾ ਕੁਛ ਇਹ ਕਰਦੀ ਆ। ਫਿਰ ਤੂੰ ਦੱਸ ਵੀ ਤੂੰ ਕੀ ਚਾਹੁੰਦਾ ਕੀ ਆ ਤੂੰ ਅਨਮੋਲ? ਤੁਹਾਨੂੰ ਵੀ ਪਤਾ ਹੀ ਆ ਭਾਬੀ ਕੀ ਚਾਹੁੰਦਾ ਫਿਰ ਮੈਂ। ਹਾਂ ਦੱਸ ਤਾਂ ਸਹੀ, ਫਿਰ ਮੈਨੂੰ ਪਤਾ ਵੀ ਤਾਂ ਲੱਗੇ ਅੱਡ ਹੋਣਾ ਸੀ। ਲੈ ਐਵੇਂ ਕਿਵੇਂ ਅੱਡ ਹੋ ਜੀ? ਤੂੰ ਚੁੱਪ ਕਰਕੇ ਬਹਿ ਜਾ, ਤੈਨੂੰ ਵਿੱਚ ਬੋਲਣ ਦੀ ਲੋੜ ਨਹੀਂ। ਸੁਣ ਲੈ ਗੱਲ, ਅੱਡ ਹੋਣਾ ਇਹਨੇ, ਇਹ ਤਾਂ ਅੱਡ ਹੋਣ ਦੇ ਬਹਾਨੇ ਲੱਭਦਾ, ਤੂੰ ਸਾਫ਼ ਕਹਿ ਦੇ ਨਾ ਸਾਡੇ ਤੇ ਇਲਜ਼ਾਮ ਕਾਹਤੋਂ ਲਾਉਂਦਾ। ਵੀ ਭਾਬੀ ਐਡੀ ਹੋਊਗਾ ਬੰਦਾ ਹੋਰ ਕੀ ਕਰੂਗਾ, ਘਰ 'ਚ ਖਰਚਾ ਤੁਸੀਂ ਨਹੀਂ ਦਿੰਦੇ, ਸਾਰਾ ਕੁਛ ਤਾਂ ਅਸੀਂ ਕਰਦੇ ਹਾਂ। ਮੇਰੀ ਗੱਲ ਸੁਣ, ਮੈਂ ਮੰਨਦਾ ਭਾਬੀ ਤੁਸੀਂ ਕਰਦੇ ਸੀ, ਪਰ ਜਿੱਦੇ ਦੀ ਇਹਦੀ ਜੋਬ ਲੱਗੀ ਆ ਸਾਰਾ ਕੁਛ ਹੀ ਅਸੀਂ ਕਰਦੇ। ਤੁਸੀਂ ਆਪਦੀਆਂ ਜ਼ਿੰਮੇਵਾਰੀਆਂ ਤੋਂ ਪਿੱਛੇ ਹੋ ਕੇ ਬਹਿ ਗਏ, ਐਂ ਥੋੜੀ ਹੁੰਦਾ ਫਿਰ। ਐਂ ਪੁੱਛ ਲਾ ਲਓ ਪ੍ਰਵੀਨ ਨੂੰ ਵੀ ਕਦੋਂ ਉਹ ਤੋਂ ਪੈਸੇ ਮੰਗੇ। ਪ੍ਰਵੀਨ ਮੈਂ ਕਦੋਂ ਤੇਰੇ ਤੇ ਪੈਸੇ ਮੰਗੇ? ਮੈਂ ਦੇਖ ਲੈ, ਉਹਦੇ 2000 ਰੁਪਏ ਨੇ ਹੋਰ ਦਿੱਤਾ, 1000 ਹੋਰ ਦੇ ਕੇ ਗਈ, ਉਹਦੇ ਤੈਨੂੰ ਸੂਟ ਲਿਆ ਕੇ ਦਿੱਤਾ, ਐਂ ਨੀ ਹੁੰਦਾ। ਮੈਂ ਤੈਨੂੰ ਮਨਾ ਕੀਤਾ ਸੀ, ਇਹਨੂੰ ਪੁੱਛ ਪ੍ਰਵੀਨ ਨੂੰ, ਮੈਂ ਮਨਾ ਨੀ ਕੀਤਾ ਸੀ। ਭਾਬੀ ਮੈਂ ਤਾਂ ਅੱਡ ਹੋਣਾ, ਬਸ ਸਿੱਧੀ ਗੱਲ ਆ, ਮੈਂ ਐਵੇਂ ਕਲੇਸ਼ ਨਹੀਂ ਕਰਦਾ। ਚੱਲ ਠੀਕ ਆ, ਭਾਈ ਅੱਡ ਹੋ ਕੇ ਦੇਖ ਲਾ ਫਿਰ। ਜੇ ਤੈਨੂੰ ਐਂ ਵੀ ਘਰ ਦਾ ਕੰਮ ਹੈ ਤਾਂ ਕੰਮ ਵਾਲੀ ਰੱਖ ਲਾ, ਕੋਈ ਨਾ ਕੰਮ ਵਾਲੀ ਨੂੰ ਪੈਸੇ ਮੈਂ ਦਿਆ ਕਰੂੰ, ਟੈਨਸ਼ਨ ਨਾ ਲੈ। ਬਸ ਹੋ ਜਾ ਅੱਡ, ਤੈਨੂੰ ਪਤਾ ਲੱਗ ਜੂਗਾ ਘਰ ਕੰਮ ਵਾਲੀ ਦੇ ਵਿੱਚ ਤੇ ਨਾਲੇ ਆਪਣਿਆਂ ਦੇ ਵਿੱਚ ਫਰਕ ਵੀ ਪਤਾ ਲੱਗ। ਕੋਈ ਨਾ ਭਾਬੀ, ਜਿਹੜਾ ਕੁਛ ਹੋਊਗਾ ਦੇਖੀ ਜਾਊ, ਅਸੀਂ ਤਾਂ ਅੱਡ ਹੋਣਾ ਹੁਣ, ਆਪਦਾ ਗੱਲ ਕਰ ਲਈ ਬਾਈ ਨਾਲ। ਅਨਮੋਲ ਪ੍ਰਵੀਨ ਤੈਨੂੰ ਮੈਂ ਕਹਿਦਾ ਨਾ ਚੁੱਪ ਕਰ ਜਾ, ਚੱਲ ਪ੍ਰਵੀਨ ਬੋਲਣ ਦੀ ਲੋੜ ਨਹੀਂ। ਚੱਲ ਮੇਰੀ ਗੱਲ ਸੁਣ, ਆਖਰ ਨੂੰ ਮੇਰੀ ਭੈਣ ਆਓ, ਤੂੰ ਉਹਦੇ ਨਾਲ ਲੜਾਈ ਨਾ ਕਰ। ਪ੍ਰਵੀਨ ਕੋਈ ਨੀ, ਜਿੱਦਾਂ ਅਨਮੋਲ ਕਹਿੰਦਾ ਤੂੰ ਉਦਾਂ ਕਰ ਲਾ, ਤੂੰ ਸਾਡੇ ਕੀ ਕਰਨਾ ਕਰ, ਠੀਕ ਹੈ? ਮੈਂ ਆਪਦੀ ਕਮਾਈ ਇਹਨਾਂ ਨੂੰ ਨੀ ਕਮਾਉਣੀ ਚਾਹੁੰਦਾ, ਨਾਲੇ ਤੇਰੀ ਸਾਰਾ ਕੁਛ ਇਹਨਾਂ ਤੇ ਲੜਾਈ, ਆਪਦੀ ਕਬੀਲਦਾਰੀ ਨੀ ਅੱਗੇ। ਚੱਲ ਚੰਗਾ ਕੋਈ ਨੀ ਅਨਮੋਲ, ਤੂੰ ਆਪਦੀ ਕਬੀਲਦਾਰੀ ਦੇਖ। ਜਾ ਭਾਬੀ ਬਾਹਰ ਜਾ, ਅਸੀਂ ਆਪੇ ਦੇਖਾਂਗੇ, ਕੋਈ ਨੀ ਅਸੀਂ ਤੱਡ ਹੋਵਾਂਗੇ, ਹੁਣ ਨਹੀਂ ਅਸੀਂ ਰਹਿੰਦੇ ਤੁਹਾਡੇ ਨਾਲ। ਚੱਲ ਆਪਦੇ ਜਵਾਕਾਂ ਬਾਰੇ ਸੋਚ ਲਾ, ਵੀ ਅੱਗੇ ਜਵਾਕ ਵੀ ਹੋਣੇ ਆ, ਜੇ 2 ਰੁਪਏ ਹੱਥ 'ਚ ਆਉਣਗੇ ਫੇਰ ਹੀ ਕੁਛ ਹੋਊਗਾ, ਸਾਰਾ ਕੁਛ ਇਹਨਾਂ ਤੇ ਲਟਾਈ ਜਾਂਦੀ ਆ ਤੂੰ। ਅਨਮੋਲ ਤੁਸੀਂ ਸਮਝਦੇ ਕਿਉਂ ਨੀ, ਨਾਲੇ ਇਹ ਕੀ ਤਰੀਕਾ ਸੀ ਦੀਦੀ ਨਾਲ ਗੱਲ ਕਰਨ ਦਾ? ਜਿਹੜੀ ਵੀ ਗੱਲ ਕਰੀਏ ਨਾ ਮੈਂ ਸਹੀ ਕਰੀਆ, ਸਹੀ ਤਰੀਕੇ ਨਾਲ ਕਰੀਆ, ਮੈਨੂੰ ਨਾ ਸਮਝਾ ਤੂੰ, ਬਾਲੀ ਸਿਆਣੀ ਨਹੀਂ ਹੈਗੀ। ਜੇ ਟੀਚਰ ਲੱਗੇ ਨਾ ਮਤਲਬ ਇਹ ਨਹੀਂ ਤੂੰ ਮੈਨੂੰ ਸਮਝਾਏਂਗੀ। ਨਾ ਘਰ 'ਚ ਏਡੀ ਵੱਡੀ ਗੱਲ ਹੋ ਗਈ ਡਿੰਪਲ, ਤੂੰ ਮੈਨੂੰ ਦੱਸਿਆ ਵੀ ਨਹੀਂ। ਕੀ ਦੱਸਦੀ ਮੈਂ ਤੁਹਾਨੂੰ, ਹੈ ਤੁਹਾਨੂੰ ਪਤਾ ਹੁਣ ਅਨਮੋਲ ਭਾਈ ਜ਼ਿਆਦਾ ਸਿਆਣਾ ਹੋ ਗਿਆ, ਉਹਦਾ ਵਿਆਹ ਹੋ ਗਿਆ, ਅਗਲਾ ਆਪਣੇ ਪਰਿਵਾਰ ਬਾਰੇ ਸੋਚਦਾ, ਸਾਨੂੰ ਥੋੜਾ ਕੁਛ ਸਮਝਦਾ ਆ। ਪਤਾ ਮੈਨੂੰ ਕੀ ਕੁਛ ਬੋਲਦਾ ਸੀਗਾ, ਮੈਂ ਫਿਰ ਵੀ ਚੁੱਪ ਰਹੀ। ਚੱਲ ਜਿਵੇਂ ਉਹ ਕਰਦਾ ਉਹਨਾਂ ਨੂੰ ਕਰ ਲੈਂਦੇ। ਮੈਂ ਉਹਦੇ ਲਈ ਇੰਨਾ ਕੁਛ ਕੀਤਾ ਤੇ ਉਹਨੇ ਤੈਨੂੰ ਇੰਨਾ ਮਾੜਾ ਚੰਗਾ ਬੋਲਿਆ, ਉਹਦੀ ਇੰਨੀ ਮਜਾਲ।
ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ। ਬੇਸ਼ੱਕ ਉਹ ਐ ਸੋਚਦਾ ਹੋਵੇ ਮੈਂ ਬਹੁਤ ਵੱਡਾ ਘਰ ਚ, ਪਰ ਸਾਡੇ ਵਾਸਤੇ ਤਾਂ ਹਜੇ ਉਹ ਨਿਆਣਾ ਹੀ ਆ, ਠੀਕ ਹੈ ਨਾ। ਇਸ ਕਰਕੇ ਆਪਾਂ ਉਹਨੂੰ ਕੁਛ ਨਹੀਂ ਬੋਲ ਸਕਦੇ। ਪਤਾ ਤਾਂ ਮੈਨੂੰ ਵੀ ਆ ਕਿ ਉਹਨੂੰ ਪੜ੍ਹਾ ਲਿਖਾ ਕੇ ਤੁਸੀਂ ਉਹਨੂੰ ਇੰਨਾ ਵੱਡਾ ਕੀਤਾ, ਉਹਦੇ ਖਰਚੇ ਪੂਰੇ ਕੀਤੇ, ਉਹਦਾ ਵਿਆਹ ਕੀਤਾ, ਪਰ ਚਲੋ ਹੁਣ ਬੰਦਾ ਜਿਹੋ ਜਿਹੇ ਮਾਹੌਲ ਚ ਰਹਿੰਦਾ ਉਹੋ ਜਿਹਾ ਹੋ ਹੀ ਜਾਂਦਾ, ਜਾਂ ਕੀ ਕਹਿ ਸਕਦੇ ਆ ਉਹਨੂੰ। ਕੋਈ ਨਾ, ਉਹਦੇ ਨਾਲ ਮੈਂ ਕਰੂੰਗਾ ਗੱਲਬਾਤ। ਨਹੀਂ, ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਇਸ ਕਰਕੇ ਨਹੀਂ ਇਹ ਗੱਲਾਂ ਦੱਸੀਆਂ ਵੀ ਜਾ ਕੇ ਤੁਸੀਂ ਉਹਦੇ ਨਾਲ ਕਲੇਸ਼ ਕਰੋ, ਘਰ ਦੇ ਵਿੱਚ ਐਵੇਂ ਵਾਧਾ ਨਾ ਵਧਾਇਓ, ਚੁੱਪ ਕਰਕੇ ਸ਼ਾਂਤੀ ਨਾਲ ਰਹੋ, ਠੀਕ ਹੈ। ਕੀ ਪਤਾ ਖੋਰੇ ਉਹਨੂੰ ਕਿਸੇ ਗੱਲ ਤੋਂ ਗੁੱਸਾ ਹੋਵੇ, ਆਪੇ ਜਦੋਂ ਗੁੱਸਾ ਠੰਡਾ ਹੋ ਜੂ ਠੀਕ ਹੋ ਜੂਗਾ, ਐਵੇਂ ਗੱਲ ਨਾ ਵਧਾਇਓ। ਚੱਲ ਕੋਈ ਨਾ ਡਿੰਪਲ, ਜੇ ਤੂੰ ਕਹਿਣੀ ਹੈ ਤਾਂ ਮੈਂ ਨਹੀਂ ਕਰਦਾ। ਹਾਂ ਬਸ ਰਹਿਣ ਦਿਓ ਤੁਸੀਂ। ਅਨਮੋਲ, ਹੁਣ ਤੂੰ ਮੈਨੂੰ ਐਂ ਦੱਸ ਵੀ ਤੂੰ ਦਲੀਆ ਖਾਏਂਗਾ ਜਾਂ ਖਿਚੜੀ ਖਾਏਂਗਾ? ਆ ਕਿੰਨੇ ਦਿਨਾਂ ਤੋਂ ਬਾਹਰ ਦਾ ਖਾਣਾ ਖਾ ਖਾ ਕੇ ਨਾ ਦਿਲ ਤਰਾਹ ਹਾਲ ਹੋ ਗਿਆ। ਭਾਬੀ, ਮੈਂ ਤਾਂ ਤੇਰੇ ਤੋਂ ਮਾਫ਼ੀ ਮੰਗਣੀ ਹੈ, ਮੈਂ ਬਹੁਤ ਬੁਰਾ ਭਲਾ ਬੋਲਿਆ ਤੁਹਾਨੂੰ, ਪਰ ਜੇ ਤੁਸੀਂ ਅੱਜ ਨਾ ਹੁੰਦੇ ਪਤਾ ਨਹੀਂ ਕੀ ਹੋਣਾ ਸੀ ਮੇਰੇ ਨਾਲ। ਲੈ ਦੱਸ ਕਮਲਾ, ਹੋਣਾ ਕੀ ਸੀ? ਅਸੀਂ ਕੁਛ ਹੋਣ ਦਿੰਦੇ ਹਾਂ ਤੈਨੂੰ, ਨਾਲੇ ਕਿੰਨੀ ਕੁ ਦੂਰ ਭੱਗ ਗਏ ਸੀ, ਆਹ ਤਾਂ ਨੇੜੇ ਸੀ ਤੇਰੇ। ਸਹੀ ਗੱਲ ਆ ਭਾਬੀ, ਤੁਸੀਂ ਮੇਰਾ ਬਹੁਤ ਸਾਥ ਦਿੱਤਾ, ਪਰ ਮੈਂ ਤੁਹਾਡਾ ਆਪਣਾ ਨਹੀਂ ਬਣ ਸਕਿਆ। ਚੱਲ ਕੋਈ ਗੱਲ ਨਹੀਂ, ਤੂੰ ਸਾਡੇ ਬੱਚਿਆਂ ਵਾਂਗੂ ਆ, ਬੱਚੇ ਗਲਤੀ ਕਰ ਹੀ ਦਿੰਦੇ ਨੇ, ਕਦੇ ਕਦੇ ਹੋ ਜਾਂਦਾ ਆ। ਗਲਤੀਆਂ ਹੁੰਦੀਆਂ ਛੋਟੀਆਂ, ਪਰ ਮੈਂ ਬਹੁਤ ਵੱਡੀ ਗਲਤੀ ਕੀਤੀ ਆ। ਭਾਬੀ, ਤੂੰ ਤਾਂ ਮੇਰੀ ਮਾਮਾ ਵਰਗੀ ਆ, ਮੈਂ ਤੈਨੂੰ ਬਹੁਤ ਉਹਦੇ ਰੁੱਖਾ ਬੋਲੇ, ਮਾਫ਼ ਕਰ ਦੀ ਭਾਬੀ ਮੈਨੂੰ। ਵੇ ਨਹੀਂ, ਮੈਂ ਤੇਰੇ ਕਿਸੇ ਗੱਲ ਦਾ ਗੁੱਸਾ ਨਹੀਂ ਸੀ ਕੀਤਾ, ਠੀਕ ਹੈ ਨਾ, ਤੂੰ ਆਪਣੇ ਪਰਿਵਾਰ ਕੰਨੀ ਦੇਖ। ਚੱਲ ਇਹ ਗੱਲ ਤੇਰੀ ਚੰਗੀ ਹੈ ਵੀ ਤੂੰ ਆਪਦੇ ਪਰਿਵਾਰ ਬਾਰੇ ਸੋਚਦਾ, ਪਰ ਐ ਆ ਵੀ ਅਸੀਂ ਕਦੇ ਕਿਸੇ ਪੈਸੇ ਵਾਲੇ ਤੇ ਅੱਖ ਨਹੀਂ ਰੱਖੀ, ਤੂੰ ਇਹ ਗੱਲ ਆਪਦੇ ਦਿਲ ਚੋਂ ਕੱਢ ਦੇ। ਸਹੀ ਗੱਲ ਆ ਭਾਬੀ, ਤੁਸੀਂ ਅੱਖ ਤਾਂ ਰੱਖੀ ਨਹੀਂ ਸੀ, ਪਰ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ, ਮੈਨੂੰ ਐਂ ਲੱਗਣ ਲੱਗ ਗਿਆ ਸੀ ਵੀ ਤੁਸੀਂ ਸਾਡੇ ਪੈਸੇ ਤੇ ਅੱਖ ਰੱਖਦੇ, ਵੀ ਪ੍ਰਵੀਨ ਜਿੱਦੇ ਦੀ ਨੌਕਰੀ ਲੱਗੀ ਆ ਵੀ ਇਹਦਾ ਪੈਸਾ ਹੀ ਵਰਤਿਆ ਜਾਂਦਾ ਘਰੇ, ਵੀ ਸਾਡੇ ਆਪਦੇ ਪੱਲੇ ਤਾਂ ਕੁਛ ਪੈਂਦਾ ਨਹੀਂ। ਮੈਨੂੰ ਇਹ ਸੀ ਵੀ ਇਹ ਤੁਹਾਨੂੰ ਪੈਸੇ ਨਾ ਦੇਵੇ, ਮੇਰੇ ਮਨ 'ਚ ਈਰਖਾ ਆ ਗਈ ਸੀ, ਸਗੋਂ ਕਹਿੰਦਾ ਮੈਂ ਪ੍ਰਵੀਨ ਨੂੰ ਹੁੰਦਾ ਸੀ ਵੀ ਤੂੰ ਭਾਬੀ ਨਾਲ ਕੋਈ ਈਰਖਾ ਨਾ ਕਰੀ, ਪਰ ਮੈਂ ਆਪ ਹੀ ਕਰ ਬੈਠਾ। ਕੋਈ ਨੀ ਅਨਮੋਲ, ਮੈਂ ਤਾਂ ਸਾਰੀਆਂ ਗੱਲਾਂ ਭੁੱਲ ਗਈ, ਤੈਨੂੰ ਪਤਾ ਰਾਤ ਗਈ ਬਾਤ ਗਈ, ਛੱਡ ਪਰਾਂ, ਘਰਾਂ ਚ ਛੋਟੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਹੁਣ ਪਾਗਲਾ, ਜੇ ਤੂੰ ਏਡਾ ਬਿਮਾਰ ਸੀ ਤੈਨੂੰ ਅਸੀਂ ਨਾ ਦੇਖਦੇ ਹੋਰ ਕੌਣ ਦੇਖਦਾ, ਲੋਕਾਂ ਦੇ ਆੜ ਗੁਆਂਢ ਚ ਪਤਾ ਕਿੰਨਾ ਲੋਕਾਂ ਨੇ ਰੌਲਾ ਪਾਉਣਾ ਸੀ। ਲੈ ਭਾਬੀ ਹੈ, ਦੇਖਿਆ ਵੀ ਨੀ, ਸੰਭਾਲਿਆ ਵੀ ਨੀ ਇਹਨੂੰ, ਕਿਉਂਕਿ ਤੈਨੂੰ ਪਤਾ ਹੁਣ ਮੇਰੀ ਭੈਣ ਤਾਂ ਵਿਚਾਰੀ ਸਵੇਰ ਤੋਂ ਡਿਊਟੀ ਤੇ ਚਲੀ ਜਾਂਦੀ ਆ, ਉਹ ਆਪ ਥੱਕ ਹਾਰ ਕੇ ਆਉਂਦੀ। ਭਾਬੀ, ਮੈਨੂੰ ਕਹਿੰਦਾ ਹੁੰਦਾ ਸੀ ਵੀ ਮੈਨੂੰ ਰੋਟੀ ਬਣਾ ਕੇ ਦੇਣ ਦੇ, ਉਹ ਕਹਿੰਦੀ ਵੀ ਮੈਂ ਡਿਊਟੀ ਜਾਣਾ, ਮੇਰਾ ਟਾਈਮ ਹੋਇਆ ਪਿਆ, ਤੁਸੀਂ ਬਾਹਰੋਂ ਖਾ ਲਓ। ਭਾਬੀ, ਮੈਂ ਹੋਰ ਕੀ ਕਰਦਾ, ਮੈਂ ਤਾਂ ਤੇਰੇ ਕੋਲ ਵੀ ਨਹੀਂ ਆ ਸਕਦਾ। ਚੱਲ ਤੂੰ ਇੱਕ ਗੱਲ ਮੈਨੂੰ ਐਂ ਦੱਸ, ਤੈਨੂੰ ਅੱਜ ਪਤਾ ਲੱਗ ਗਿਆ ਵੀ ਆਪਣਿਆਂ ਨਾਲ ਉਹ ਕਦੇ ਅੱਡ ਨਹੀਂ ਹੋਇਆ ਜਾਂਦਾ। ਸਹੀ ਗੱਲ ਆ ਭਾਬੀ, ਸਮਝ ਆਈ? ਇਸ ਗੱਲ ਨੇ ਤਾਂ ਮੇਰੀਆਂ ਅੱਖਾਂ ਖੋਲਤੀਆਂ ਵੀ ਆਪਣੇ ਆਪਣੇ ਹੀ ਹੁੰਦੇ ਆ, ਜਿੱਥੇ ਆਪਣੇ ਖੜ ਜਾਣਾ ਉੱਥੇ ਕਦੇ ਬਗਾਨੇ ਨਹੀਂ ਖੜਦੇ ਹੁੰਦੇ। ਸਹੀ ਗੱਲ, ਜਿਵੇਂ ਘਰ 'ਚ ਹੈਗੀ ਆ ਮਾਵਾਂ ਵਰਗੀ, ਤਾਂ ਹੀ ਤੈਨੂੰ ਰੋਟੀ ਪਾਣੀ ਪੁੱਛਦੀ ਹੁੰਦੀ ਸੀ ਟਾਈਮ ਤੇ। ਭਾਬੀ, ਪਰ ਮੈਂ ਕੀ ਕਰਦਾ, ਮੇਰੀ ਅੱਖਾਂ ਤੇ ਪੱਟੀ ਬੰਨੀ ਗਈ ਸੀ, ਮੈਨੂੰ ਮਾਫ਼ ਕਰ ਦੀ ਭਾਬੀ। ਕੋਈ ਨੀ, ਲੈ ਪ੍ਰਵੀਨ ਵੀ ਆ ਗਈ। ਦੀਦੀ ਤੁਸੀਂ ਇੱਥੇ? ਹਾਂ ਪ੍ਰਵੀਨ, ਬਸ ਕੁਛ ਨੀ, ਚੱਲ ਹੁਣ ਮੈਂ ਬੜਾ ਟਾਈਮ ਨੀ ਬਹਿੰਦੀ, ਇਹ ਵੀ ਵਿਚਾਰੀ ਥੱਕੀ ਆਈ ਆ, ਠੀਕ ਹੈ, ਚੱਲ ਤੂੰ ਬੈਠ। ਪਹਿਲਾਂ ਤੂੰ ਇਹ ਦੱਸ ਵੀ ਤੂੰ ਮੈਨੂੰ ਮਾਫ਼ ਕਰਤਾ। ਓਹੋ, ਦੇਖ ਲੈ ਪ੍ਰਵੀਨ, ਮੈਥੋਂ ਮਾਫ਼ੀਆਂ ਮੰਗੀ ਜਾਂਦਾ, ਕਹਿੰਦਾ ਮੈਨੂੰ ਮਾਫ਼ ਕਰ ਦੇ, ਮੈਥੋਂ ਗਲਤੀ ਹੋ ਗਈ। ਗਲਤੀ? ਕਿਹੜੀ ਗਲਤੀ ਹੋ ਗਈ ਤੁਹਾਡੇ ਤੋਂ? ਪ੍ਰਵੀਨ, ਜੇ ਅੱਜ ਭਾਬੀ ਨਾ ਹੁੰਦੀ ਤਾਂ ਪਤਾ ਨੀ ਮੇਰੇ ਨਾਲ ਕੀ ਹੋ ਜਾਣਾ ਸੀ, ਤੈਨੂੰ ਪਤਾ ਕਿੰਨੇ ਦਿਨ ਹੋ ਗਏ ਮੈਨੂੰ ਬਾਹਰ ਦੀ ਰੋਟੀ ਪਾਣੀ ਖਾਂਦੇ ਨੂੰ, ਤੂੰ ਤਾਂ ਘਰੇ ਬਣਾ ਕੇ ਨੀ ਦਿੱਤੀ, ਤੂੰ ਕਹਿੰਦੀ ਸੀ
ਮੈਂ ਪੇਪਰ ਚੈੱਕ ਕਰਨੇ ਹੱਥ ਨੇ। ਹੱਥ ਨੂੰ ਤੂੰ ਕਹਿੰਦੀ ਬਾਹਰੋਂ ਲਿਆਓ, ਸਵੇਰੇ ਤੂੰ ਨਹੀਂ ਬਣਾ ਕੇ ਦਿੰਦੀ ਸੀ। ਮੈਂ ਡਿਊਟੀ ਜਾਣਾ, ਮੇਰਾ ਟਾਈਮ ਹੋਇਆ ਪਿਆ, ਭਾਬੀ ਨਾਲ ਮੈਂ ਬੋਲਦਾ ਨਹੀਂ ਸੀ। ਬਾਹਰ ਦਾ ਖਾ ਖਾ ਕੇ ਮੇਰੇ ਪੇਟ 'ਚ ਇਨਫੈਕਸ਼ਨ ਹੋ ਗਈ, ਨਾਲੇ ਬੁਖਾਰ ਹੋ ਗਿਆ। ਭਾਬੀ ਹੋਰ ਲੈ ਕੇ ਗਏ ਮੈਨੂੰ ਅੱਜ। ਉਹ ਕੁਛ ਨੀ, ਚੱਲ ਪ੍ਰਵੀਨ ਤੂੰ ਟੈਨਸ਼ਨ ਨਾ ਲੈ, ਕੋਈ ਐਡੀ ਗੱਲ ਨੀ ਸੀ, ਉਹ ਤਾਂ ਬਿਮਾਰ ਹੋ ਗਿਆ ਸੀ, ਕਿਹਾ ਸੀ ਦਵਾਈ ਦਵਾ ਕੇ ਲਿਆਵੀ, ਜਦ ਤੱਕ ਮੈਂ ਜਾਂਦੀ ਆ ਨਾ ਮੈਂ ਤੁਹਾਡੇ ਨਾਲ, ਕਿਸੇ ਗੱਲ ਦੀ ਫਿਕਰ ਨਾ ਕਰਿਆ ਕਰੋ। ਦੀਦੀ ਸੱਚੀ ਤੁਹਾਡਾ ਸੀ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਗੱਲ ਨੀ, ਸੱਚ ਦੱਸਾਂ ਨਾ ਮੇਰੇ ਵੀ ਖੁਦ ਲਈ ਟਾਈਮ ਹੀ ਨਹੀਂ ਸੀ ਨਿਕਲਦਾ, ਇੰਨੀ ਜ਼ਿਆਦਾ ਭੱਜ ਨੱਠ ਹੁੰਦੀ ਸੀਗੀ ਡਿਊਟੀ ਦੇ ਚੱਕਰ 'ਚ, ਮੈਂ ਇਹਨਾਂ ਨੂੰ ਵੀ ਭੁੱਲ ਗਈ। ਪਰ ਮੇਰੀ ਇੱਕ ਗੱਲ ਤੂੰ ਵੀ ਸੁਣ ਲੈ ਭੈਣ ਮੇਰੀ, ਕਮਾਈ ਦੇ ਨਾਲ ਨਾਲ ਨਾ ਆਪਣੇ ਪਿੱਛੇ ਪਰਿਵਾਰ ਵੀ ਦੇਖਣਾ ਜ਼ਰੂਰੀ ਹੈ, ਸਮਝ ਗਈ ਮੇਰੀ ਗੱਲ? ਸਹੀ ਗੱਲ ਹੈ ਭਾਬੀ, ਇਕੱਲਾ ਇਹ ਨਹੀਂ ਹੁੰਦਾ ਵੀ ਬੰਦਾ ਪੈਸਾ ਕਮਾਉਂਦਾ ਵੀ ਘਰ ਵੱਲ ਧਿਆਨ ਨਾ ਦੇਵੇ, ਰੋਟੀ ਪਾਣੀ ਤਾਂ ਬੰਦੇ ਨੂੰ ਦੇਣਾ ਚਾਹੀਦਾ। ਔਰਤਾਂ ਅਕਸਰ ਬਾਅਦ ਵਿੱਚ ਪਛਤਾਉਂਦੀਆਂ ਹੁੰਦੀਆਂ ਨੇ ਜਦੋਂ ਆਪਣੇ ਉਹ ਘਰ ਵਾਲੇ ਜਾਂ ਘਰ 'ਚ ਆਪਣੇ ਦੇਖੇ ਨੇ। ਸਹੀ ਕਿਹਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਚੱਲ ਕੋਈ ਨੀ, ਗਲਤੀ ਹੋ ਗਈ ਮੈਂ ਮਾਫ ਕਰਦਾ, ਹੁਣ ਤੁਸੀਂ ਬੈਠੋ, ਲੈ ਮੈਂ ਤੈਨੂੰ ਚਾਹ ਬਣਾ ਕੇ ਦਿੰਦੀ ਹਾਂ। ਭਾਬੀ ਮੇਰੀ ਗੱਲ ਸੁਣੋ, ਇਹ ਨਾ ਔਰਤਾਂ ਦੀਆਂ ਬੁੜੀਆਂ ਨੂੰ ਵੀ ਇੱਕ ਮੈਸੇਜ ਹੈ। ਹਾਂਜੀ ਇਹ ਤੁਹਾਨੂੰ ਵੀ ਬਈ ਮੈਸੇਜ ਹੈ, ਅਸੀਂ ਇੱਕ ਸ਼ਾਰਟ ਮੂਵੀ ਬਣਾਉਣ ਦਾ ਮਤਲਬ ਬਣਾਈ ਆ ਸੀ ਵੀ ਜਿਨ੍ਹਾਂ ਦੇ ਘਰੇ ਇਹ ਕੁਛ ਹੁੰਦਾ ਵੀ ਡਿਊਟੀ ਕਰਦੀਆਂ, ਜਿਨ੍ਹਾਂ ਦੀਆਂ ਨੂੰਹਾਂ ਪੁੱਤ ਡਿਊਟੀ ਕਰਦੇ ਆ, ਉਹ ਆਪਦੇ ਮਾਂ ਪਿਓ ਨੂੰ ਪੁੱਛਦੇ ਨਹੀਂ ਵੀ ਮਤਲਬ ਮਾਂ ਪਿਓ ਉਹਨਾਂ ਦੇ ਰੋਟੀ ਬਣਾ ਕੇ ਦਿੰਦੇ ਆ ਸਵੇਰੇ ਦੁਪਹਿਰੇ ਹੱਥ ਨੇ, ਸਾਰਾ ਦਿਨ ਮਤਲਬ ਲੱਤਾਂ ਘੜੀਜਦੇ ਤੁਰੇ ਫਿਰਦੇ ਆ, ਜਿਨ੍ਹਾਂ ਦੇ ਮਤਲਬ ਮਾਂ ਪਿਓ ਬਜ਼ੁਰਗ ਹੋਏ ਵੇ ਆ, ਇਹ ਉਹਨਾਂ ਲਈ ਅਸੀਂ ਵੀਡੀਓ ਬਣਾਈ ਆ ਅਤੇ ਸਾਡੀ ਵੀਡੀਓ ਨੂੰ ਦੇਖ ਕੇ ਹੋ ਸਕਦਾ ਤੁਹਾਨੂੰ ਕੋਈ ਮਾੜਾ ਮੋਟਾ ਪਤਾ ਲੱਗ ਜੇ, ਬਈ ਇੱਦਾਂ ਨਾ ਕਰਿਆ ਕਰੋ ਆਪਣੇ ਮਾਂ ਪਿਓ ਨਾਲ। ਚਲੋ ਮੈਂ ਤਾਂ ਇਹਦਾ ਘਰ ਵਾਲਾ ਸੀ, ਪਰ ਆਪਦੇ ਮਾਂ ਪਿਓ ਨਾਲ ਬਈ ਇੱਦਾਂ ਕਦੇ ਨਾ ਕਰਿਓ। ਡਿਊਟੀ ਕਰਦੇ ਹੋ ਡਿਊਟੀ ਵੀ ਕਰੋ, ਪਰ ਇਹ ਚੀਜ਼ ਨਾ ਆਖਿਆ ਕਰੋ ਵੀ ਹਾਂ ਅਸੀਂ ਡਿਊਟੀ ਕਰਦੇ ਹਾਂ, ਅਸੀਂ ਕਿਉਂ ਘਰ ਦਾ ਕੰਮ ਕਰੀਏ। ਪਰ ਜੇ ਨਹੀਂ ਘਰ ਦਾ ਕੰਮ ਕਰ ਸਕਦੇ ਤਾਂ ਇੱਕ ਬਈ ਆਪਦੇ ਘਰੇ ਨੌਕਰਾਣੀ ਜ਼ਰੂਰ ਰੱਖਿਓ ਜਿਨ੍ਹਾਂ ਦੇ ਮਾਂ ਪਿਓ ਬਜ਼ੁਰਗ ਹੈ। ਬਿਲਕੁਲ ਸਹੀ ਗੱਲ ਹੈ ਜੀ, ਅਸੀਂ ਤੁਹਾਨੂੰ ਸਾਰੇ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿੰਨੀ ਵੀ ਲੇਡੀਜ਼ ਬਾਹਰ ਡਿਊਟੀ ਕਰਦੀਆਂ ਨੇ ਪਲੀਜ਼ ਉਹ ਆਪਣੇ ਘਰ ਦੇ ਵਿੱਚ ਬੱਚਿਆਂ ਦਾ ਖਿਆਲ ਰੱਖਣ, ਆਪਣੇ ਹਸਬੈਂਡ ਦਾ ਤੇ ਆਪਣੇ ਬਜ਼ੁਰਗਾਂ ਦਾ ਧਿਆਨ ਰੱਖਣ, ਜ਼ਿਆਦਾਤਰ ਬਜ਼ੁਰਗਾਂ ਦਾ। ਹਾਂਜੀ, ਕਿਉਂਕਿ ਜੇ ਉਹ ਸੋਚਦੇ ਨੇ ਵੀ ਅਸੀਂ ਕਮਾਈ ਕਰਦੇ ਹਾਂ ਤਾਂ ਕਮਾਈ ਦੇ ਨਾਲ ਨਾਲ ਪਰਿਵਾਰ ਨੂੰ ਦੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਮਾਈਆਂ ਤਾਂ ਸਾਰੀ ਉਮਰ ਹੁੰਦੀਆਂ ਰਹਿਣਗੀਆਂ, ਕਿਹੜਾ ਜੇ ਪਰਿਵਾਰ ਆਪਣੇ ਤੋਂ ਛੁਦੂਰ ਹੋ ਗਿਆ ਤੇ ਫਿਰ ਬੰਦਾ ਬਹੁਤ ਪਛਤਾਉਂਦਾ। ਜੇ ਮਾਂ ਪਿਓ ਨਾ ਹੁੰਦੇ ਤਾਂ ਆਪਾਂ ਬਈ ਕਿੱਥੋਂ ਵੱਡੇ ਹੋਣਾ ਸੀ, ਆਪਾਂ ਨੂੰ ਕਮਾਉਣ ਜੋਗੇ ਕਿਹਨੇ ਕਰਨਾ ਸੀ। ਮਾਂ ਪਿਓ ਦੀ ਇੱਜ਼ਤ ਕਰਿਆ ਕਰੋ ਤੇ ਮਾਂ ਪਿਓ ਨੂੰ ਹਮੇਸ਼ਾ ਪੁੱਛਿਆ ਕਰੋ, ਜੇ ਮਤਲਬ ਡਿਊਟੀ ਕਰਦੇ ਹੋ ਤਾਂ ਬਈ ਆਪਦੀ ਡਿਊਟੀ ਵੀ ਕਰੋ, ਪਰ ਇੱਕ ਘਰੇ ਕੰਮ ਵਾਲੀ ਜ਼ਰੂਰ ਰੱਖੋ ਜਿਨ੍ਹਾਂ ਦੇ ਮਾਂ ਪਿਓ ਬਜ਼ੁਰਗ ਹੈ। ਇਹ ਬਈ ਔਰਤ ਦੀਆਂ ਕੁੜੀਆਂ ਨੂੰ ਬੁੜੀਆਂ ਨੂੰ ਮੈਸੇਜ ਹੈ। ਸਭ ਤੋਂ ਵੱਡੀ ਗੱਲ, ਜਿਨ੍ਹਾਂ ਨੇ ਵੀ ਔਖੇ ਟਾਈਮ ਤੇ ਤੁਹਾਡਾ ਸਾਥ ਦਿੱਤਾ ਹੁੰਦਾ ਨਾ ਉਹ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਜਿਵੇਂ ਮੇਰੀ ਵੱਡੀ ਭੈਣ ਨੇ, ਇਹਦੀ ਬਦੌਲਤ ਮੈਂ ਪੜ੍ਹ ਲਿਖ ਕੇ ਮੈਨੂੰ ਨੌਕਰੀ ਮਿਲੀ, ਨਹੀਂ ਕੌਣ ਕਿਸੇ ਨੂੰ ਪੁੱਛਦਾ ਅੱਜ ਦੇ ਟਾਈਮ 'ਚ। ਹਾਂਜੀ, ਤੇ ਹੋ ਸਕਦਾ ਸਾਡੀ ਵੀਡੀਓ ਨਾਲ ਤੁਹਾਨੂੰ ਮਾੜਾ ਮੋਟਾ ਪਤਾ ਲੱਗੇ, ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਇੰਜੋਏ ਕਰੋ ਤੁਸੀਂ ਵੀਡੀਓ ਨੂੰ ਤੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਕਰੋ, ਆਪਣੇ ਖਾਸ ਕਰਕੇ ਰਿਸ਼ਤੇਦਾਰਾਂ 'ਚ ਜਿਨ੍ਹਾਂ ਦੇ ਮਤਲਬ ਡਿਊਟੀ ਕਰਦੇ ਆ, ਮਾਂ ਪਿਓ ਬਜ਼ੁਰਗ ਆ, ਉਹਨਾਂ ਨੂੰ ਬਈ ਜ਼ਰੂਰ ਸ਼ੇਅਰ ਕਰਿਓ ਵੀਡੀਓ, ਵੱਧ ਤੋਂ ਵੱਧ ਦੂਰ ਤੱਕ ਭੇਜਿਓ, ਉਹਨਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਕੋਈ ਬਾਹਲੇ ਵੱਡੇ ਤਾਂ ਹੈ ਨਹੀਂ ਬਈ, ਹੈ ਨਾ, ਤੇ ਮਤਲਬ ਛੋਟਾ ਜਿਹਾ ਮੈਸੇਜ ਦਿੱਤਾ, ਜ਼ਰੂਰ ਕਬੂਲ ਕਰਿਓ। ਧੰਨਵਾਦ। ਧੰਨਵਾਦ।